जसटीव देख रहे तुसी, मैं केपी सिंह टू द पॉइंट टू तुहाडा स्वागत करदा। लद्दाख ते किस तरीके नाल चीन दे नाल विवाद है, उस ते सारा देश इंतजार कर रहा सीगा कि रक्षा मंत्री उस ते कुछ बोलन। पार्लीमेंट दे विच ओह बोले है ते उहनां दे बोलां दे विचाले चीन दे बारे जिहड़ा चीन की साजिश है उसका खुलासा भी होया, किन्ना उन्होंने सच दसिया, किन्नी हकीकत देश नूं दस सकते सीगे, वह किन्नी दसी गई। इस सब दे नाल चीन नूं चेतावनी कोई दित्ती गई है, ये सवाल तुहाडे जहन विच होगा। पर गलवान घाटी तो यह शुरू होया विवाद अज कित्थे खड़ा, विरोधी भी यह पुछदे पए आ, देश भी जानना चाहुंदा। जिहड़ा उन्होंने बयान दिता है राज्यसभा दे विच, उस बयान ते असीं चर्चा करांगे ते इक्को सवाल पुछांगे, राजनाथ दे बयान विच किहड़े राज। रक्षा मंत्री राजनाथ सिंह खरा ने क्या किया पहला सुन लिए। चाइना यह मानता है कि बाउंड्री अभी भी औपचारिक रूप से निर्धारित नहीं है, साथ ही चाइना यह भी मानता है कि हिस्टोरिकल ज्यूरिसडिक्शन के आधार पर जो ट्रेडिशनल कस्टमरी लाइन है उसके बारे में दोनों देशों की एक अलग अलग व्याख्या है। दोनों देश 1950 और 1960 के दशक में इस पर बातचीत कर रहे थे, परंतु पारस्परिक रूप से स्वीकार समाधान नहीं निकल पाया था। जैसा कि यह सदन अवगत है कि चाइना लद्दाख में भारत की लगभग 38,000 स्क्वायर किलोमीटर भूमि का अनधिकृत या कब्जा किए हुए है। इसके अलावा 1963 में एक तथाकथित बाउंड्री एग्रीमेंट के तहत पाकिस्तान ने पाक ऑक्युपाइड कश्मीर की 5,880 स्क्वायर किलोमीटर भारतीय जमीन अवैध रूप से चाइना को सौंप दी है। चाइना अरुणाचल प्रदेश की सीमा से लगे हुए लगभग 90,000 स्क्वायर किलोमीटर भारतीय क्षेत्र को भी अपना ही बताता है। बड़ा सवाल है इस डिबेट के जोड़ा असी रखिया, बड़ा सवाल असी ये रखिया कि LIC ते चीन नू पार्लीमेंट तो रक्षा मंत्री की चेतावनी का मतलब की है। इस सवाल से असी बहस करा कि पैनल साडा मौजूद है, उन्हें तुहाडा तारुफ करा रहे हैं विक्रमजीत सिंह, सीनियर जर्नलिस्ट ने, वार कोरसपोंडेंट ने, ते इंडिया पाकिस्तान के विचाले जिहड़े कारगिल वार सीगे उसते गवाह रहे हैं, ते लद्दाख जिसका यह मसला सारा लद्दाख के विच भी जाके रिपोर्टिंग कर चुके हैं, ते इन्हां नूं उत्थों दी सारी समझ है कि किस तरीके नाल LIC का यह सारा विवाद हैगा। विक्रमजीत सिंह बहुत स्वागत है सर तुहाडा। SS चन्नी भारतीय जनता पार्टी के बुलारे है, पर चन्नी साहब का प्रशासनिक तजर्बा बहुत है, तो इन्हां नूं पता है कि किस तरीके नाल ये सारे मामले निजिठे जाते हैं, तो इन्हां ते गलबात किस तरीके नाल अगे वधाई जाती है। इस करके इन्हां नूं सद्या फॉर्मर IAS ने। SS चन्नी बहुत स्वागत है सर तुहाडा भी। थैंक यू। हरदीप सिंह किंगरा, इन्हां दीयां सेवावां भी जिहड़ियां प्रशासकीय पद्धर ते बहुत इन्हां दा योगदान है, तो किंगरा साहब नूं पता है कि डिप्लोमैटिक चैनल किस तरीके नाल काम करते हैं, पोलीटिकल चैनल किस तरीके नाल काम करते हैं, तो जदों पार्लीमेंट में बयान दिता जाता उदों किस तरीके नाल दसा जाता सब कुछ, जो सर्व पार्टी बैठक सदी जाती है उदों की कुछ उनके सुझाव दिते जाते हैं। तो किंगरा साहब बहुत उन्होंने मंत्रियों संतरियों के नेड़े भी रहे हैं जिन्हों की जिम्मेवारियां रहिंदियां ने। किंगरा साहब बहुत स्वागत है सर तुहाडा भी। थैंक यू वीर, सत श्री अकाल। सत श्री अकाल जी। विक्रम जी, सब तो पहला तुहाडा टेक लेना चाहूँगा संखेप दे विच, जे मैनूं दस सको राजनाथ सिंह खरा ने जो किया है, राजनाथ सिंह खरा ने वह सब कुछ दस दिता जो देश जानना चाहता सी, जां हजे कुछ बाकी है? विक्रम जी से नहीं, राजनाथ सिंह जी ने आप ही पार्लियामेंट में एडमिट किया है कि वह सारी चीज ही सारी जो एस्पेक्ट्स ने वह रिवील नहीं कर सकते बिकॉज ऑफ ऑपरेशनल मैटर्स और सेंसिटिविटीज। सो राजनाथ सिंह की अपनी एडमिशन हैगी है। आई थिंक राजनाथ सिंह की जी स्टेटमेंट सी वो साढ़े दूजे मंत्रियों के मुकाबले में ज़्यादा क्लीयर सी, ज़्यादा एग्रेसिव भी सी। उन्होंने आज तक कहा कि चाइनीज धोखा दे रहे ने, कहते कुछ ने ते करते कुछ होर ने। लेकिन राजनाथ सिंह जी ने सानू ये बिल्कुल अश्योरेंस नहीं दिती कि लाइन ऑफ एक्चुअल कंट्रोल ते अप्रैल 2020 में जी सिचुएशन सीगी ओ इंडिया रिस्टोर कर सकेगा कि नहीं। उदे विच उन्होंने जड़े की वर्ड्स ने स्टेटस को एंटे ओ उन्होंने मेंशन नहीं किए। दूसरी गल बड़ी जड़ी अहम गल है कि
ਜਿਹੜੀ ਲਾਈਨ ਆਫ ਐਕਚੁਅਲ ਕੰਟਰੋਲ ਦਾ ਕਨਸੈਪਟ ਹੈਗਾ ਉਹ ਇੰਡੀਆ ਔਰ ਚਾਈਨਾ ਦੇ ਫੋਰਨ ਮਿਨਿਸਟਰ ਦੀ ਜੁਆਇੰਟ ਸਟੇਟਮੈਂਟ ਜਿਹੜੀ ਮਾਸਕੋ ਵਿੱਚ ਸੀ ਉਹਦੇ ਵਿੱਚ ਉਹਨਾਂ ਨੇ ਕੋਈ ਮੈਂਸ਼ਨ ਨਹੀਂ ਕੀਤਾ ਲਾਈਨ ਆਫ ਐਕਚੁਅਲ ਕੰਟਰੋਲ ਨੂੰ ਉਹਨਾਂ ਨੇ ਲਾਈਨ ਆਫ ਐਕਚੁਅਲ ਕੰਟਰੋਲ ਨੂੰ ਰਿਪਲੇਸ ਕੀਤਾ ਵਿਦ ਬਾਰਡਰ ਏਰੀਆ ਔਰ ਉਹਨਾਂ ਦੋਨਾਂ ਮਿਨਿਸਟਰ ਨੇ ਇਹ ਵੀ ਕਿਹਾ ਕਿ ਵੀ ਵਿਲ ਮੂਵ ਟੂਵਰਡ ਨਿਊ ਸੀਬੀਐਮ ਔਨ ਦਾ ਬਾਰਡਰ ਏਰੀਆ ਉਹਦੇ ਮੁਕਾਬਲੇ ਵਿੱਚ ਜਿਹੜੇ ਰਾਜਨਾਥ ਸਿੰਘ ਜੀ ਕਹਿ ਰਹੇ ਨੇ ਉਹ ਲਾਈਨ ਆਫ ਐਕਚੁਅਲ ਕੰਟਰੋਲ ਨੂੰ ਰੈਫਰ ਕਰੀ ਜਾ ਰਹੇ ਨੇ ਬਾਰ ਬਾਰ ਉਹਨਾਂ ਨੇ ਨਿਊ ਸੀਬੀਐਮ ਦੇ ਬਾਰੇ ਵੀ ਨਹੀਂ ਗੱਲ ਕੀਤੀ ਨਾ ਹੀ ਉਹਨਾਂ ਨੇ ਫਾਇਰਿੰਗ ਇੰਸੀਡੈਂਟਸ ਜਿਹੜੇ ਤਿੰਨ ਹੋਏ ਨੇ ਐਲਏਸੀ ਤੇ ਉਹਨਾਂ ਨੂੰ ਮੈਂਸ਼ਨ ਕੀਤਾ ਸੋ ਓਵਰਆਲ ਮੈਂ ਇਹ ਦੇਖਦਾ ਕਿ ਰਾਜਨਾਥ ਸਿਚੁਏਸ਼ਨ ਨੂੰ ਅੰਡਰਪਲੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿਉਂ ਬੜੀ ਵੱਡੀ ਪੋਲੀਟੀਕਲ ਕੰਪਲਸ਼ਨ ਹੈ ਔਰ ਪੋਲੀਟੀਕਲ ਕੰਪਲਸ਼ਨ ਉਹਨਾਂ ਨੂੰ ਇਹ ਹੈਗੀ ਹੈ ਕਿ ਇਹ ਐਡਮਿਟ ਨਹੀਂ ਕਰ ਸਕਦੇ ਕਿ ਚਾਈਨਾ ਸਾਡੀ ਟੈਰੀਟਰੀ ਵਿੱਚ ਆ ਕੇ ਕਾਫੀ ਵੱਡਾ ਏਰੀਆਜ਼ ਨੂੰ ਉਹ ਆਕਿਉਪਾਈ ਕਰ ਲਿਆ ਔਰ ਸਾਡੀ ਇੰਡੀਅਨ ਆਰਮੀ ਦੇ ਜਿਹੜੇ ਪੈਟਰੋਲ ਸੀਗੇ ਜੋ ਉਹਨਾਂ ਦੀ ਮੂਵਮੈਂਟ ਸੀ ਜੋ ਅਸੀਂ ਰੋਡਸ ਬਣਾ ਰਹੇ ਸੀ ਉਹ ਚਾਈਨਾ ਨੇ ਰੋਕਤੀਆਂ ਹੈਗੀਆਂ ਸੋ ਇਹ ਪਰਸਪੈਕਟਿਵ ਨੂੰ ਰੱਖ ਕੇ ਰਾਜਨਾਥ ਸਿੰਘ ਜੀ ਨੇ ਆਪਣੀ ਗਵਰਨਮੈਂਟ ਦੀ ਜਿਹੜੀ ਪੋਲੀਟੀਕਲ ਕੰਪਲਸ਼ਨਸ ਨੇ ਜਿਹੜੀ ਇਹਨਾਂ ਦੀ ਨੈਸ਼ਨਲਿਜ਼ਮ ਤੇ ਇਹਨਾਂ ਨੇ ਸਟੈਂਡ ਲਿੱਤਾ ਹੈ ਉਹਨੂੰ ਕੀਪਿੰਗ ਇਨ ਮਾਈਂਡ ਇਹਨਾਂ ਨੇ ਕਾਫੀ ਚੀਜ਼ਾਂ ਨਹੀਂ ਰਿਵੀਲ ਕੀਤੀਆਂ ਪਾਰਲੀਮੈਂਟ ਵਿੱਚ ਠੀਕ ਹੈ ਚੰਨੀ ਸਾਹਿਬ ਪੋਲੀਟੀਕਲ ਕੰਪਲਸ਼ਨ ਦੇ ਤਹਿਤ ਰਾਜਨਾਥ ਸਿੰਘ ਹਰੀ ਉਹ ਸਭ ਕੁਝ ਨਹੀਂ ਦੱਸ ਸਕਦੇ ਜਿਸ ਦਾ ਦੇਸ਼ ਇੰਤਜ਼ਾਰ ਕਰ ਰਿਹਾ ਸੀ ਚੰਨੀ ਸਾਹਿਬ ਇਹਦਾ ਮਤਲਬ ਇਹ ਸਮਝਿਆ ਜਾਵੇ ਕਿ ਅੱਜ ਇਹ ਐਡਮਿਟ ਕੀਤਾ ਗਿਆ ਕਿ ਚਾਈਨਾ ਨੇ ਸਾਡੀ ਬਾਉਂਡਰੀ 'ਤੇ ਸਾਡੇ ਇਲਾਕੇ 'ਤੇ ਕਬਜ਼ਾ ਜ਼ਰੂਰ ਕੀਤਾ ਹੈ ਇਹ ਐਡਮਿਟ ਅੱਜ ਕੀਤਾ ਗਿਆ ਚੰਨੀ ਸਾਹਿਬ ਦੇਖੋ ਪਹਿਲੀ ਗੱਲ ਤਾਂ ਇਹ ਹੈਗੀ ਹੈ ਜਿਸ ਤਰ੍ਹਾਂ ਵਿਕਰਮਜੀਤ ਜੀ ਵੀ ਦੱਸ ਰਹੇ ਸੀਗੇ ਕਿ ਅੱਜ ਬਹੁਤ ਡਿਟੇਲ ਸਟੇਟਮੈਂਟ ਆਪਣੇ ਆਨਰੇਬਲ ਡਿਫੈਂਸ ਮਿਨਿਸਟਰ ਸ਼੍ਰੀ ਰਾਜਨਾਥ ਸਿੰਘ ਜੀ ਨੇ ਲੋਕ ਸਭਾ ਔਰ ਰਾਜ ਸਭਾ ਦੇ ਵਿੱਚ ਦਿੱਤੀ ਹੈ ਔਰ ਬੜਾ ਵਿਸਥਾਰ ਪੂਰਵਕ ਜਾਣਕਾਰੀ ਉਹਨਾਂ ਨੇ ਦਿੱਤੀ ਹੈ ਜਿੰਨੀ ਕਿ ਕਾਮਨ ਮੈਨ ਨੂੰ ਜਾਂ ਜਿਹੜੇ ਸਾਡੇ ਆਪੋਜੀਸ਼ਨ ਦੇ ਲੀਡਰ ਹੈ ਉਹਨਾਂ ਦੀ ਕੰਜ਼ਪਸ਼ਨ ਵਾਸਤੇ ਚਾਹੀਦੀ ਹੈ ਔਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੀ ਸੈਂਸੇਸ਼ਨਲ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਉਹ ਮੈਂ ਹਾਊਸ ਦੇ ਵਿੱਚ ਨਹੀਂ ਸ਼ੇਅਰ ਕਰ ਸਕਦਾ ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਨਹੀਂ ਸ਼ੇਅਰ ਹੋ ਸਕਦੀਆਂ ਕਿਉਂਕਿ ਉਹਦੇ ਵਿੱਚ ਜਿਹੜੀਆਂ ਓਪਰੇਸ਼ਨਲ ਸਿਸਟਮ ਹੈਗਾ ਉਹ ਸਾਡਾ ਐਡਵਰਸਲੀ ਇਫੈਕਟ ਹੋ ਸਕਦਾ ਸੋ ਇਹ ਇਹਨਾਂ ਨੇ ਪੂਰੀ ਜੇ ਤੁਸੀਂ ਡਿਟੇਲ ਦੇ ਵਿੱਚ ਜਾਓਗੇ ਇਹਦੇ 'ਚ ਕੋਈ ਸ਼ੱਕ ਨਹੀਂ ਮੈਂ ਰਾਦਰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਚਾਈਨਾ ਹੈਗਾ ਉਹ ਐਕਸਪੈਂਸ਼ਨਿਜ਼ਮ ਦੇ ਵਿੱਚ ਬਿਲੀਵ ਕਰਦਾ ਔਰ ਆਲਰੇਡੀ ਉਹ ਜਿਹੜੀ ਹੈਗੀ ਹੈ ਸੈਕਿੰਡ ਆਫਟਰ US ਦੇ ਆਰ ਦੀ ਵਰਲਡ ਪਾਵਰ ਚੰਨੀ ਸਾਹਿਬ ਮੇਰਾ ਸਵਾਲ ਬੜਾ ਸਧਾਰਨ ਹੁੰਦਾ ਚੰਨੀ ਸਾਹਿਬ ਉਹਨਾਂ ਨੇ ਕੁਛ ਸਪੈਟ ਕੀਤੀ ਹੈ ਚਾਈਨਾ ਨੇ ਅਸੀਂ ਐਡਮਿਟ ਕਰ ਚੁੱਕੇ ਹਾਂ ਉਹਨਾਂ ਨੇ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਅਸੀਂ ਐਡਮਿਟ ਕਰਦੇ ਹਾਂ ਜਾਂ ਨਹੀਂ ਉਹ ਇਹ ਡਿਸਪਿਊਟਡ ਹੈਗਾ ਕਿ 800 meters ਦੇ ਵਿੱਚ ਜਿਹੜਾ ਹੈਗਾ ਪਰ ਜਿਸ ਤਰ੍ਹਾਂ ਇਹ ਵੀ ਉਹਨਾਂ ਨੇ ਪੂਰਾ ਐਕਸਪਲੇਨ ਕੀਤਾ ਕਿ ਜਿਹੜੀ ਡੀਲੀਨੇਟਡ ਨਹੀਂ ਹੈਗੀ ਜਿਹੜੀ ਬਾਉਂਡਰੀ ਦੋਨਾਂ ਕੰਟਰੀਜ਼ ਦੀ ਉਹਦਾ ਇੱਕ ਹਿਲਟੌਪ ਤੇ ਇੱਕ ਬੈਠਾ ਦੂਸਰੇ ਤੇ ਦੂਸਰਾ ਬੈਠਾ ਹੈਗਾ ਇਸ ਤਰ੍ਹਾਂ ਹੈਗਾ ਔਰ ਉਹ ਹਾਲਾਤ ਵੀ ਉੱਥੋਂ ਦੀ ਔਰ ਜਿਹੜੀ ਜਗਰਾਫਿਕਲ ਸਿਚੁਏਸ਼ਨ ਆ ਉਹ ਵੀ ਉਸ ਤਰ੍ਹਾਂ ਦੀ ਹੈਗੀ ਹੈ ਕਿ ਉਹ ਨਹੀਂ ਹੋ ਸਕਦੀ ਪਰ ਇਹ ਜ਼ਰੂਰ ਅਸੀਂ ਉਹਨਾਂ ਨੂੰ ਬਹੁਤ ਇਨ ਮੋਰ ਦੈਨ ਕਲੀਅਰ ਕ੍ਰਿਸਟਲ ਕਲੀਅਰ ਟਰਮ ਦੇ ਵਿੱਚ ਦੱਸ ਦਿੱਤਾ ਹੈ ਕਿ ਦੀ ਕੰਟਰੀ ਇਜ਼ ਨਾਟ ਦੀ ਓਲਡ ਵਨ ਵਿੱਚ ਇਟ ਯੂਜ਼ ਟੂ ਬੀ ਔਰ ਦੇ ਯੂਜ਼ ਟੂ ਟੇਕ ਇਟ ਲਾਈਕ ਇਨ 1962 ਨਾਓ ਵੀ ਆਰ ਦੇਅਰ ਟੂ defend the sovereignty of the country and Cheek. not even an inch of land will be spared or given ਉਹਦਾ ਜਿਹੜਾ ਹੈਗਾ ਆ ਰਿਹਾ ਵਿਕਰਮਜੀਤ ਆ ਰਿਹਾ ਮੈਂ ਇੱਕ ਛੋਟਾ ਬ੍ਰੇਕ ਲੱਗੇ ਵਾਪਸ ਆ ਰਿਹਾ ਮੈਂ ਇੱਕ ਛੋਟਾ ਬ੍ਰੇਕ ਲੱਗੇ ਵਾਪਸ ਆਊਂਗਾ ਵਿਕਰਮਜੀਤ ਇਸ ਸਵਾਲ ਤੁਹਾਡੇ ਕੋਲ ਵਾਪਸ ਆਊਂਗਾ 1962 ਅਤੇ 2020 ਇਸ ਭਾਰਤ ਵਿੱਚ ਫਰਕ ਕੀ ਹੈਗਾ ਇਹ ਫਰਕ ਦੱਸਣ ਦੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਇਹ ਸਭ ਦੇ ਵਿਚਾਰ ਹੈ ਕਿ ਉਨੀ ਟਰਾਂਸਪਰੈਂਸੀ ਨਾਲ ਅਸੀਂ ਦੇਸ਼ ਦੇ ਸਾਹਮਣੇ ਉਹ ਸਾਰੀ ਸਥਿਤੀ ਰੱਖ ਪਾ ਰਹੇ ਹਾਂ ਸਵਾਲ ਇਹ ਵੀ ਹੈਗਾ ਮੀਡੀਆ ਕੋਲ ਜਿੰਨੀ ਜਾਣਕਾਰੀ ਹੈਗੀ ਹੈ ਜਾਂ ਸਾਨੂੰ ਜਿੰਨੀ ਜਾਣਕਾਰੀ ਮਿਲ ਪਾ ਰਹੀ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਅਤੇ ਉਸ ਸਾਂਝੀ ਕੀਤੀ ਜਾਣਕਾਰੀ ਦੇ ਵਿਚਾਲੇ ਦੇਸ਼ ਦੀ ਸੁਰੱਖਿਆ ਨਾਲ ਜਿਹੜੇ ਜੁੜੇ ਮਸਲੇ ਹੈਗੇ ਆ ਉਸ 'ਤੇ ਕਿਸ ਤਰੀਕੇ ਨਾਲ ਰਿਪੋਰਟਿੰਗ ਹੋਣੀ ਚਾਹੀਦੀ ਹੈ ਅਸੀਂ ਉਸ ਦਾ ਵੀ ਧਿਆਨ ਰੱਖ ਰਹੇ ਹਾਂ ਪਰ ਰਾਜਨਾਥ ਦੇ ਬਿਆਨ ਵਿੱਚ ਕਿਹੜੇ ਰਾਜ ਹੈ ਅਸੀਂ ਉਸ ਦਾ ਵਿਸ਼ਲੇਸ਼ਣ ਜ਼ਰੂਰ ਕਰ ਰਹੇ ਹਾਂ ਵਾਪਸ ਆ ਰਹੇ ਹਾਂ
ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਵਿੱਚ ਐਲ ਐਸ ਸੀ ਅਤੇ ਚੀਨ ਨੂੰ ਪਾਰਲੀਮੈਂਟ ਤੋਂ ਰੱਖਿਆ ਮੰਤਰੀ ਚੇਤਾਵਨੀ ਦਾ ਕੀ ਮਤਲਬ ਹੈ? ਹਾਂ ਵਿਕਰਮ ਜੀ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ। ਕੇ ਪੀ ਇਹਨਾਂ ਦੀ ਜਿਹੜੀ ਗਵਰਨਮੈਂਟ ਦੀ ਅਪਰੋਚ ਇਹ ਹੈਗੀ ਹੈ, ਰਾਜਨਾਥ ਸਿੰਘ ਜੀ ਨੇ ਵੀ ਇਹੀ ਅਪਰੋਚ ਲਿੱਤੀ ਹੈ। ਉਹ ਇਹ ਕਹਿ ਰਹੇ ਨੇ ਕਿ ਚਾਈਨਾ ਨੇ ਸਟੇਟਸ ਕੋ ਨੂੰ ਚੇਂਜ ਕਰਨ ਦੀ ਅਟੈਂਪਟ ਕੀਤੀ, ਮੀਨਸ ਕੋਸ਼ਿਸ਼ ਕੀਤੀ, ਔਰ ਸਾਡੇ ਟਰੁੱਪਸ ਨੇ ਉਹਨਾਂ ਨੂੰ ਫੋਇਲ ਕੀਤਾ ਜਾਂ ਰੋਕ ਲਿਆ। ਨੋ, ਇਹ ਗੱਲ ਜਿਹੜੀ ਹੈ ਇਹ ਝੂਠ ਹੈਗੀ ਹੈ। ਮੈਂ ਰਾਜਨਾਥ ਸਿੰਘ ਔਰ ਸਰਕਾਰ ਨੂੰ ਦੋ ਤਿੰਨ ਸਵਾਲ ਪੁੱਛਣਾ ਚਾਹੁੰਦਾ ਕਿ ਕੀ ਗੈਲਵਾਨ ਵੈਲੀ ਵਿੱਚ ਅੱਜ ਸਾਡੇ ਪੈਟਰੋਲ ਜਾ ਸਕਦੇ ਨੇ ਅੱਗੇ? ਕੀ ਗੈਲਵਾਨ ਵੈਲੀ ਵਿੱਚ ਸਾਡੀ ਜਿਹੜੀ ਸੜਕ ਬਣ ਰਹੀ ਸੀ ਉਹ ਅਸੀਂ ਕੰਪਲੀਟ ਕਰ ਸਕਦੇ ਹਾਂ? ਕੀ ਪੈਂਗੋਂਗ ਸਾਊਥ ਨੌਰਥ ਪੈਂਗੋਂਗ ਵਿੱਚ ਫਿੰਗਰ 4 ਤੋਂ ਅੱਗੇ ਸਾਡਾ ਪੈਟਰੋਲ ਜਾ ਸਕਦਾ ਹੈਗਾ ਫਿੰਗਰ 8 ਤੱਕ? ਕੀ ਡੈਪਸਾਂਗ ਪਲੇਨਸ ਵਿੱਚ ਜਿੱਥੇ ਚਾਈਨਾ 19 ਕਿਲੋਮੀਟਰ ਅੰਦਰ ਆ ਗਿਆ ਹੈ, ਸਾਡੇ ਪੈਟਰੋਲ ਪੁਆਇੰਟ 10-14 ਤੱਕ ਸਾਡੇ ਫੌਜੀ ਨਹੀਂ ਜਾ ਸਕਦੇ? ਕੀ ਇਹ ਚਾਈਨਾ ਨੇ ਚੇਂਜ ਨਹੀਂ ਕਰਤਾ ਸਟੇਟਸ ਕੋ? ਰਾਜਨਾਥ ਸਿੰਘ ਜੀ ਕਹਿ ਰਹੇ ਨੇ ਉਹਨਾਂ ਨੇ ਕੋਸ਼ਿਸ਼ ਕੀਤੀ, ਅਸੀਂ ਰੋਕ ਲਿਆ, ਪਰ ਜਿਹੜੀ ਗਰਾਊਂਡ ਰਿਐਲਿਟੀ ਇਹ ਹੈਗੀ ਹੈ ਕਿ ਸਾਡੇ ਟਰੁੱਪ ਅੱਗੇ ਜਾ ਨਹੀਂ ਸਕਦੇ। ਜਿਹੜਾ ਏਰੀਆ ਅਸੀਂ ਕੰਟਰੋਲ ਕਰਦੇ ਸੀਗੇ, ਜਿੱਥੇ ਸਾਨੂੰ ਪੈਟਰੋਲਿੰਗ ਰਾਈਟ ਸੀ, ਜਿੱਥੇ ਅਸੀਂ ਸੜਕਾਂ ਬਣਾ ਰਹੇ ਸੀ, ਅਸੀਂ ਨਹੀਂ ਬਣਾ ਸਕਦੇ ਅੱਜ। ਕੀ ਦੈਟ ਮੀਨਸ ਸਟੇਟਸ ਕੋ ਹੈਵ ਚੇਂਜਡ? ਇਟ ਇਜ਼ ਨਾਟ ਅਟੈਂਪਟ, ਇਟ ਹੈਵ ਚੇਂਜਡ। ਇੱਕ ਵਿਕਰਮ ਜੀ, ਰਾਜਨਾਥ ਸਿੰਘ ਜੀ ਦੀ ਸਭ ਤੋਂ ਵੱਡਾ ਰਾਜ਼ ਇਹ ਹੈਗਾ ਕਿ ਉਹ ਐਡਮਿਟ ਕਰਨ ਨੂੰ ਤਿਆਰ ਹੀ ਨਹੀਂ ਕਿ ਗਰਾਊਂਡ ਰਿਐਲਿਟੀ ਤੇ ਸਾਡਾ ਕੰਟਰੋਲ ਕੁਝ ਏਰੀਆਜ਼ ਵਿੱਚ ਖਤਮ ਹੋ ਗਿਆ। ਵਿਕਰਮ ਜੀ, ਇੱਕ ਗੱਲ ਨਾਲ ਇਹ ਵੀ ਕਹੀ ਜਾ ਰਹੀ ਹੈ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਅਸੀਂ ਉੱਥੇ ਪੈਟਰੋਲ ਕਰ ਪਾ ਰਹੇ ਕਿ ਨਹੀਂ ਕਰ ਪਾ ਰਹੇ, ਤੁਸੀਂ ਸਾਰੇ ਇਲਾਕੇ ਵੀ ਗਿਣਾ ਦਿੱਤੇ ਆ, ਮੈਨੂੰ ਲੱਗਦਾ ਨਹੀਂ ਮੈਂ ਰਿਪੀਟ ਕਰਾਂ ਉਹਨਾਂ ਨੂੰ। ਵਿਕਰਮ ਜੀ, ਪਰ ਇਹ ਗੱਲ ਲਗਾਤਾਰ ਕਹੀ ਜਾ ਰਹੀ ਹੈ ਕਿ ਸਾਨੂੰ ਪੈਟਰੋਲਿੰਗ ਕਰਨ ਤੋਂ ਰੋਕਿਆ ਨਹੀਂ ਜਾ ਸਕਦਾ ਗਾ। ਇੱਕ ਤਾਂ ਪੈਟਰੋਲਿੰਗ ਕਰਨ ਤੋਂ ਰੋਕਿਆ ਗਿਆ ਅਤੇ ਰੋਕਿਆ ਨਹੀਂ ਜਾ ਸਕਦਾ, ਇਹ ਦੋ ਸ਼ਬਦਾਂ ਦੇ ਵਿਚਾਲੇ ਮੈਨੂੰ ਸਮਝਾ ਦਿਓ ਅਸਲ ਮਸਲਾ ਕੀ ਹੈ। ਨਹੀਂ ਦੇਖੋ, ਰੋਕਿਆ ਤਾਂ ਬਿਲਕੁਲ ਗਿਆ, ਅਗਰ ਰੋਕਿਆ ਨਾ ਜਾਂਦਾ ਤੇ ਇੰਨਾ ਵੱਡਾ ਟੈਨਸ਼ਨ ਕਿਉਂ ਹੈਗੀ ਹੈ? ਅਗਰ ਇਫ ਵੀ ਹੈਡ, ਅਗਰ ਸਾਡੇ ਪੈਟਰੋਲਸ ਵਰ ਨਾਟ, ਜਿਸ ਰਾਜਨਾਥ ਸਿੰਘ ਜੀ ਕਹਿੰਦੇ ਕੋਈ ਦੁਨੀਆ ਦੀ ਸ਼ਕਤੀ ਨਹੀਂ ਰੋਕ ਸਕਦੀ, ਦੈਨ ਫਿਰ ਇੰਨੀ ਵੱਡੀ ਟੈਨਸ਼ਨ ਕਿਉਂ ਹੈ? ਇੰਨਾ ਬਿਲਡਅਪ ਕਿਉਂ ਹੈ? ਸਾਡੇ 20 ਜਵਾਨ ਔਰ ਸੀਓ ਸਾਹਿਬ ਗੈਲਵਾਨ ਵਿੱਚ ਕਿਉਂ ਉਹਨਾਂ ਦੀ ਮੌਤ ਹੋਈ? ਠੀਕ ਹੈ, ਕਿਉਂ ਫਾਇਰਿੰਗ ਇੰਸੀਡੈਂਟਸ ਕਿਉਂ ਹੋ ਰਹੇ ਨੇ? ਠੀਕ ਠੀਕ ਹੈ, ਮੈਂ ਵਾਪਸ ਆਊਂਗਾ। ਠੀਕ ਹੈ ਵਿਕਰਮ ਜੀ, ਮੈਂ ਵਾਪਸ ਆਊਂਗਾ। ਚੰਨੀ ਸਾਹਿਬ, ਮੈਂ ਸਰ ਮੈਂ ਸਾਡੀ ਕੋਸ਼ਿਸ਼ ਹੁੰਦੀ ਹੈ, ਇਸ ਮੰਚ ਦੀ ਕੋਸ਼ਿਸ਼ ਹੁੰਦੀ ਹੈ ਕਿ ਤੱਥ ਦੇ ਆਧਾਰ 'ਤੇ ਡਿਬੇਟ ਹੋਣੀ ਚਾਹੀਦੀ ਹੈ। ਚੰਨੀ ਸਾਹਿਬ, ਤੁਹਾਡੇ ਬਹੁਤੇ ਸਪੋਕਸ ਪਰਸਨ ਹੈ, ਉਹ ਹਰ ਥਾਂ 'ਤੇ ਜਾ ਕੇ ਇਹ ਬੋਲ ਰਹੇ ਹੈ, ਇਹ ਵਜਨ ਰੱਖ ਰਹੇ ਆ ਵਾਰ ਵਾਰ ਕਿ ਸੜਕਾਂ ਜਿਹੜਾ ਉੱਥੇ ਬਣੀਆਂ ਸੀਗੀਆਂ, ਸੜਕਾਂ ਦਾ ਕੰਮ ਹੈ ਜਿਹੜਾ ਉਹ ਲਗਾਤਾਰ ਜਾਰੀ ਹੈ, ਸਾਡੀ ਸਰਕਾਰ ਨੇ ਉਹ ਕੰਮ ਸ਼ੁਰੂ ਕਰਵਾਇਆ ਅਤੇ ਕੰਮ ਖਤਮ ਵੀ ਕਰਵਾਵਾਂਗੇ ਅਸੀਂ। ਇਹ ਸ਼ੁਰੂ ਕਦੋਂ ਹੋਇਆ ਸੀ, ਕਿਹੜੀ ਨੀਤੀ, ਮੈਂ ਉਹਨਾਂ 'ਚ ਨਹੀਂ ਜਾਣਾ ਚਾਹੁੰਦਾ ਗਾ। ਚੰਨੀ ਸਾਹਿਬ, ਜਿਹੜਾ ਸਵਾਲ ਵਿਕਰਮ ਜੀ ਥਰਾਂ ਨੇ ਕੀਤਾ ਪੈਟਰੋਲਿੰਗ ਵਾਲਾ ਅਤੇ ਇੱਕ ਰੋਡਸ ਬਣਾਉਣ ਵਾਲਾ, ਇਹ ਦੋ ਸਵਾਲਾਂ ਦੇ ਜਵਾਬ ਦੇ ਸਕਦੇ ਹੋ ਚੰਨੀ ਸਾਹਿਬ? ਬਿਲਕੁਲ, ਦੇਖੋ ਇਹ ਹੈਗਾ ਕਿ ਜਿਹੜਾ ਸਾਨੂੰ ਕਿਸੇ ਨੇ ਰੋਕਿਆ ਨਹੀਂ, ਨਾ ਕੋਈ ਸਾਨੂੰ ਰੋਕ ਸਕਦਾ, ਔਰ ਬਹੁਤ ਡਿਟੇਲਡ ਔਰ ਜ਼ਿੰਮੇਵਾਰੀ ਦੇ ਨਾਲ ਦੋਨਾਂ ਹਾਊਸਿਸ ਆਫ ਪਾਰਲੀਮੈਂਟ ਦੇ ਵਿੱਚ ਆਨਰੇਬਲ ਡਿਫੈਂਸ ਮਿਨਿਸਟਰ ਨੇ ਵੈਰੀ ਕਲੀਅਰ ਸਟੇਟਮੈਂਟ ਦਿੱਤੀ ਹੈਗੀ ਹੈ। ਪਰ ਪ੍ਰੋਬਲਮ ਕੀ ਹੈਗੀ ਹੈ ਕਿ ਜਿਹੜਾ ਸਾਨੂੰ ਖਦਸ਼ਾ ਹੈਗਾ ਕਿ ਜਿਹੜਾ ਚਾਈਨਾ ਹੈਗਾ ਉਹਦੀ ਕੈਨਿੰਗ ਔਰ ਕਥਨੀ ਦੇ ਵਿੱਚ ਬਹੁਤ ਅੰਤਰ ਹੈ। ਅਸੀਂ ਉਹਨੂੰ ਦੇਖੋ, ਮਤਲਬ ਜਦੋਂ ਇਹ ਗਲਵਾਨ ਘਾਟੀ ਦੇ ਵਿੱਚ ਵਾਕਿਆ ਹੋਇਆ ਤੇ ਅਸੀਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਔਰ ਸਾਰਾ ਹੁਣ ਤਾਂ ਉਹਨਾਂ ਦੀਆਂ ਜਿਹੜੀਆਂ ਕਬਰਾਂ ਉਹ ਵੀ ਬਥੇਰੀਆਂ ਦਿਖਾਲੀਆਂ ਹੈਗੀਆਂ ਨੇ, ਔਰ ਸਾਡੇ ਜਵਾਨਾਂ ਨੇ ਉਹਨਾਂ ਨੂੰ ਕਈ ਗੁਣਾ ਉਹਨਾਂ ਦੇ ਜਿਹੜੇ ਜਵਾਨ ਸੀਗੇ ਜਿੱਥੇ ਅਸੀਂ ਸ਼ਹਾਦਤ ਪ੍ਰਾਪਤ ਕੀਤੀ ਉਹਨਾਂ ਦੇ ਜਵਾਨਾਂ ਨੂੰ ਅਸੀਂ ਸਰ ਕਿਹੜੀਆਂ, ਚੰਨੀ ਸਾਹਿਬ ਕਿਹੜੀਆਂ ਕਬਰਾਂ ਦਿਖਾਲੀਆਂ ਜੀ ਆਪਾਂ? ਇਹ ਦਿਖਾਈਆਂ ਨੇ ਜੀ, ਚਾਹੇ ਤੁਹਾਡੇ ਚੈਨਲਾਂ ਤੇ ਆਈਆਂ ਨੇ ਹੈਗੇ ਨੇ। ਨਹੀਂ ਸਰ, ਅਸੀਂ ਸਰ ਕੋਈ ਤਸਵੀਰ ਨਹੀਂ ਦਿਖਾਈ ਇਹੋ ਜੀ। ਨਹੀਂ, ਤੁਸੀਂ ਨਹੀਂ ਦਿਖਾਈ, ਮੈਂ ਬਾਕੀ ਚੈਨਲ ਦੀ ਗੱਲ ਕਰ, ਸਾਡੇ ਕੋਲੇ ਨਾ ਇਹੋ ਜੀ ਤਸਵੀਰ ਹੈਗੀ ਆ ਚੰਨੀ ਸਾਹਿਬ, ਜਿਹੜਾ ਸਾਡੇ ਕੋਲ ਫੈਕਟ ਹੈ ਸਰ ਅਸੀਂ ਉਹੀ ਰੱਖਾਂਗੇ। ਹਾਂ, ਮੈਂ ਫੈਕਟ ਦੀ ਗੱਲ ਕਰ ਰਿਹਾ, ਮੈਂ ਆਪਣੇ ਤੁਸੀਂ ਸਰ ਫੈਕਚੁਅਲ ਕਹਿ ਰਹੇ ਹੋ, ਫੈਕਚੁਅਲ ਕਹਿ ਰਹੇ ਆ ਕਿ ਚਾਈਨਾ ਨੂੰ ਜ਼ਿਆਦਾ ਨੁਕਸਾਨ ਪਹੁੰਚਾਇਆ ਭਾਰਤ ਨੇ, ਫੈਕਚੁਅਲ ਕਹਿ ਰਹੇ ਹੋ ਚੰਨੀ ਸਾਹਿਬ? ਇਹ ਪੋਲੀਟੀਕਲ ਸਟੇਟਮੈਂਟ ਹੈ ਜਾਂ ਫੈਕਚੁਅਲ ਸਟੇਟਮੈਂਟ ਹੈ? ਨਹੀਂ ਨਹੀਂ, ਹਿਊਮਨ ਲਾਸ ਜਿਹੜਾ ਹੈਗਾ ਫਾਰ ਫਾਰ ਮੋਰ ਹੈਗਾ ਔਨ ਦੀ ਚਾਈਨੀਜ਼ ਸਾਈਡ ਦੈਨ ਔਨ ਦੀ ਇੰਡੀਅਨ ਸਾਈਡ। ਠੀਕ ਠੀਕ ਗੱਲ, ਠੀਕ। ਦੂਸਰੀ ਗੱਲ ਮੈਂ ਕਹਿ ਰਿਹਾ ਸੀਗਾ ਕਿ ਇਹਨਾਂ ਦੀ ਕਥਨੀ ਔਰ ਕਰਨੀ ਦੇ ਵਿੱਚ ਫਰਕ ਹੈ। ਅਸੀਂ ਇੱਕ ਬਹੁਤ ਸ਼ਾਂਤੀ ਦੇ ਪੂਜਨੀਕ ਹੈਗੇ ਹਾਂ, ਸ਼ਾਂਤੀ ਚਾਹੁੰਦੇ ਹਾਂ, ਔਰ ਅਸੀਂ ਆਪਣੇ ਗੁਆਂਢੀਆਂ ਨਾਲ ਵੀ ਸ਼ਾਂਤੀ ਬਣਾ ਕੇ ਰੱਖਣਾ ਚਾਹੁੰਦੇ ਹਾਂ। ਪਰ ਜਿਹੜਾ ਚਾਈਨਾ ਹੈਗਾ, ਇਹਨਾਂ ਦੀ ਫਿਲਾਸਫੀ ਹੈਗੀ ਹੈ ਐਕਸਪੈਂਸ਼ਨਿਜ਼ਮ ਦੀ। ਇਹ ਸਿੰਬੋਲਿਕ ਚਾਹੁੰਦੇ ਨੇ ਕਿ ਸਾਨੂੰ ਇੱਕ ਜਿਹੜੀ ਸਾਡੀ ਇਹ ਹੈਂਕੜ ਹੈਗੀ ਹੈ ਉਹ ਇਸ ਏਰੀਏ ਦੇ ਵਿੱਚ, ਸਾਊਥ ਈਸਟ ਏਸ਼ੀਆ ਜਾਂ ਅਫਰੀਕਾ ਇਸ ਏਰੀਏ ਦੇ ਵਿੱਚ ਬਣੇ,
ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਾਈ 2030 ਦੇ ਥਿੰਕ ਦੈਟ ਦੇ ਆਰ ਗੋਇੰਗ ਟੂ ਬੀ ਨੰਬਰ 1 ਜੀਡੀਪੀ ਵਾਈਜ਼ ਦੀ ਠੀਕ ਠੀਕ ਚੰਨੀ ਸਾਹਿਬ ਮੈਂ ਵਾਪਸ ਆਉਂਗਾ ਸਰ ਤੁਹਾਡੇ ਕੋਲ ਵਾਪਸ ਆਉਂਗਾ ਚੰਨੀ ਸਾਹਿਬ ਵਾਪਸ ਆਉਂਗਾ ਕਿੰਗਰਾ ਸਾਹਿਬ ਰਾਜਨਾਥ ਸਿੰਘ ਖਰਾ ਨੇ ਜਿਹੜੇ ਬਿਆਨ ਦਿੱਤੇ ਆ ਕਾਂਗਰਸ ਪਾਰਟੀ ਦਾ ਕੀ ਸਟੈਂਡ ਹੈ ਦੇਖੋ ਕੇਪੀ ਜੋ ਵੀ ਰਾਜਨਾਥ ਸਿੰਘ ਹੋਰੀ ਬੜੇ ਸੁਲਝੇ ਹੋਏ ਸਿਆਸਤਦਾਨ ਨੇ ਬਹੁਤ ਰਿਸਪੈਕਟਡ ਸਿਆਸਤਦਾਨ ਨੇ ਉਹ ਗੱਲ ਨੂੰ ਗੋਲ ਵੀ ਕਰਨਾ ਜਾਣਦੇ ਨੇ ਅਤੇ ਲੁਕਾਉਣਾ ਵੀ ਜਾਣਦੇ ਨੇ ਜੋ ਵੀ ਰਾਜਨਾਥ ਸਿੰਘ ਹੋਰਾਂ ਨੇ ਅੱਜ ਰਾਜ ਸਭਾ ਦੇ ਵਿੱਚ ਬੋਲਿਆ ਜਾਂ ਲੋਕ ਸਭਾ ਦੇ ਵਿੱਚ ਬੋਲਿਆ ਸੀ ਉਹ ਸਾਰੇ ਦਾ ਸਾਰਾ ਪਬਲਿਕ ਡੋਮੇਨ ਦੇ ਵਿੱਚ ਪਿਆ ਹੋਇਆ ਅਵੇਲੇਬਲ ਹੈ ਆਲਰੇਡੀ 1835 ਤੋਂ ਲੈ ਕੇ ਜਿਹੜੀ ਸਿੱਖਾਂ ਨਾਲ ਸੰਧੀ ਹੋਈ ਸੀ ਤਿੱਬਤ ਦੀ ਸਿੱਖ ਰਾਜ ਰਣਜੀਤ ਸਿੰਘ ਦੇ ਨਾਲ ਉੱਥੋਂ ਲੈ ਕੇ ਅਤੇ ਜੂਨ 2020 ਤੱਕ ਹਰੇਕ ਇੰਸੀਡੈਂਟ ਜੋ ਰਾਜਨਾਥ ਸਿੰਘ ਹੋਰਾਂ ਨੇ ਦੱਸਿਆ ਪਾਰਲੀਮੈਂਟ ਦੇ ਵਿੱਚ ਉਹ ਡੇਟ ਵਾਈਜ਼ ਅਤੇ ਕਨਫਲਿਕਟ ਦਾ ਰੀਜ਼ਨ ਕੀ ਹੈ ਉਹ ਸਾਰੇ ਦਾ ਸਾਰਾ ਪਬਲਿਕ ਡੋਮੇਨ ਦੇ ਵਿੱਚ ਅਵੇਲੇਬਲ ਹੈ ਰਾਜਨਾਥ ਸਿੰਘ ਹੋਰਾਂ ਨੇ ਕੋਈ ਸਪੈਸ਼ਲ ਗੱਲ ਜਿਹੜੀ ਹੈ ਉਹ ਪਾਰਲੀਮੈਂਟ ਦੇ ਵਿੱਚ ਅੱਜ ਡਿਸਕਲੋਜ਼ ਨਹੀਂ ਕੀਤੀ ਸਿਰਫ ਪਬਲਿਕ ਡੋਮੇਨ ਦਾ ਕਾਇਦਾ ਪੜ੍ਹ ਕੇ ਸੁਣਾਇਆ ਹੁਣ ਆਉਂਦੀ ਹੈ ਅਗਲੀ ਗੱਲ ਵੈਂਕਈਆ ਨਾਇਡੂ ਬੜੇ ਸੀਜ਼ਨਡ ਪੋਲੀਟੀਸ਼ੀਅਨ ਹੀ ਨਹੀਂ ਉਹ ਇੱਕ ਬੜੇ ਕਮਿਟਡ ਨੈਸ਼ਨਲਿਸਟ ਵੀ ਹੈ ਸਾਡੇ ਉਪ ਰਾਸ਼ਟਰਪਤੀ ਵੀ ਹੈ ਅਤੇ ਰਾਜ ਸਭਾ ਦੇ ਚੇਅਰਮੈਨ ਵੀ ਹੈ ਜਦੋਂ ਰਾਜਨਾਥ ਸਿੰਘ ਹੋਰਾਂ ਨੇ ਰਾਜ ਸਭਾ ਦੇ ਵਿੱਚ ਕਿਹਾ ਕਿ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਮੈਂ ਦੇ ਨਹੀਂ ਸਕਦਾ ਕਿਉਂਕਿ ਉਹਦੇ ਕੋਈ ਸਟ੍ਰੈਟਜਿਕ ਰੀਜ਼ਨ ਨੇ ਉਹਦੇ ਕੁਛ ਹੋਰ ਰੀਜ਼ਨ ਨੇ ਸਾਡਾ ਉਹ ਹੈ ਫੌਜ ਦਾ ਹੈ ਸੀਕਰਟ ਹੈ ਤਾਂ ਵੈਂਕਈਆ ਨਾਇਡੂ ਸਾਹਿਬ ਨੇ ਕਿਹਾ ਕਿ ਮੰਨਦਾ ਮੈਂ ਤੁਸੀਂ ਇੱਥੇ ਨਹੀਂ ਦੇ ਸਕਦੇ ਪਰ ਤੁਸੀਂ ਚੰਦ ਬੰਦੇ ਜਿਹੜੇ ਹੈਗੇ ਆ ਪਾਰਲੀਮੈਂਟ ਦੇ ਮੈਂਬਰ ਉਹਨਾਂ ਦੀ ਇੱਕ ਮੀਟਿੰਗ ਬੁਲਾ ਕੇ ਉੱਥੇ ਕਲੈਰੀਫਾਈ ਹਰ ਚੀਜ਼ ਨੂੰ ਜ਼ਰੂਰ ਕਰੋ ਕਿਉਂਕਿ ਐਂਥਨੀ ਸਾਹਿਬ ਵੀ ਡਿਫੈਂਸ ਮਿਨਿਸਟਰ ਰਹੇ ਹੈ ਇੱਥੋਂ ਤੱਕ ਮੈਂ ਚਾਹੁੰਦਾ ਸੀਗਾ ਕਿ ਜੇ ਮੌਜੂਦਾ ਸਰਕਾਰ ਇਸ ਗੱਲ ਬਾਰੇ ਸੀਰੀਅਸ ਹੈ ਤਾਂ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਡਿਫੈਂਸ ਦੀ ਕੰਸਲਟੇਟਿਵ ਕਮੇਟੀ ਦੀ ਮੀਟਿੰਗ ਬੁਲਾ ਕੇ ਜਾਂ ਡਿਫੈਂਸ ਦੀ ਜਿਹੜੀ ਦੂਜੀ ਕਮੇਟੀ ਹੁੰਦੀ ਹੈਗੀ ਹੈ ਪਾਰਲੀਮੈਂਟ ਦੀ ਉਹ ਬੁਲਾ ਕੇ ਘੱਟੋ ਘੱਟ ਉੱਥੇ ਬਰੀਫਿੰਗ ਦੇਣੀ ਚਾਹੀਦੀ ਹੈ ਕਿ ਸੱਚਾਈ ਕੀ ਹੈ ਕਿ ਸੱਚਾਈ ਜਾਣਨ ਦਾ ਹੱਕ ਸਿਰਫ ਤੇ ਸਿਰਫ ਰੂਲਿੰਗ ਪਾਰਟੀ ਨੂੰ ਹੈ ਜਾਂ ਰੂਲਿੰਗ ਐਗਜ਼ੈਕਟਿਵ ਨੂੰ ਹੈ ਕਿ ਸੱਚਾਈ ਜਾਣਨ ਦਾ ਹੱਕ ਜਿਹੜਾ ਹੈ ਉਹ ਬਾਕੀ ਮੈਂਬਰ ਪਾਰਲੀਮੈਂਟਾਂ ਨੂੰ ਨਹੀਂ ਹੈ ਇਸ ਗੱਲ ਦੇ ਉੱਤੇ ਬਹੁਤ ਵਾਰੀ ਬਹਿਸ ਹੋ ਚੁੱਕੀ ਹੈ ਕਿਹਦੇ ਬੰਦੇ ਕਿੰਨੇ ਸ਼ਹੀਦ ਹੋਏ ਕਿਹਦੇ ਬੰਦੇ ਕਿੰਨੇ ਮਰੇ ਇਹ ਗੱਲਾਂ ਜਿਹੜੀਆਂ ਨੇ ਇਹਨਾਂ ਬੇਮੈਨੇ ਨੇ ਜੇ ਅਸੀਂ ਚਾਈਨਾ ਦੇ 5000 ਬੰਦਾ ਵੀ ਮਾਰ ਦਿੱਤਾ ਤੇ ਫਿਰ ਵੀ ਉਹ ਸਾਡਾ 1000 ਕਿਲੋਮੀਟਰ ਦਾ ਏਰੀਆ ਲੈ ਗਏ ਤਾਂ ਉਹਦਾ ਕੀ ਫਾਇਦਾ ਇਹ ਗੱਲਾਂ ਕਰਨ ਦਾ ਕਿ 5000 ਬੰਦਾ ਮਰਵਾ ਕੇ 1000 ਕਿਲੋਮੀਟਰ ਦੇ ਦਈਏ ਅਸੀਂ ਸਵਾਲ ਤਾਂ ਇਹ ਹੈ ਕਿ ਜਿਸ ਤਰ੍ਹਾਂ ਵਿਕਰਮ ਨੇ ਕਿਹਾ ਹੈ ਕਿ ਜਿਹੜਾ ਸਟੇਟਸ ਕੋ ਸੀ ਅਪ੍ਰੈਲ ਦੇ ਵਿੱਚ ਕੈਟੇਗਰੀਕਲੀ ਡਿਫੈਂਸ ਮਿਨਿਸਟਰ ਸ਼ੁੱਡ ਹੈਵ ਸਟੇਟਡ ਇਟ ਔਰ ਇਹਦੇ 'ਚ ਕੋਈ ਸਟ੍ਰੈਟਜੀ ਨਹੀਂ ਹੈ ਇਹਦੇ 'ਚ ਕੋਈ ਡਿਫੈਂਸ ਦਾ ਸੀਕਰਟ ਵੀ ਆਊਟ ਨਹੀਂ ਹੁੰਦਾ ਕਿ ਜੋ ਸਾਡਾ ਸਟੇਟਸ ਕੋ ਜੋ ਸਾਡੀ ਪੋਜੀਸ਼ਨ ਅਪ੍ਰੈਲ 2020 ਦੇ ਵਿੱਚ ਸੀ ਅੱਜ ਅਸੀਂ ਉਸ ਪੋਜੀਸ਼ਨ ਤੋਂ ਪਿੱਛੇ ਹਾਂ ਗੱਲਬਾਤ ਕਰਕੇ ਸਾਰੀ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਕਿੰਗਰਾ ਸਾਹਿਬ ਇਹ ਸਰ ਦੁਨੀਆਂ ਵਿੱਚ ਇਹ ਚੀਜ਼ਾਂ ਨਹੀਂ ਪਤਾ ਜਿਹੜੀ ਪਾਰਲੀਮੈਂਟ ਵਿੱਚ ਨਹੀਂ ਦੱਸੀਆਂ ਗਈਆਂ ਉਹ ਦੁਨੀਆਂ ਨੂੰ ਉਹ ਚੀਜ਼ਾਂ ਦਾ ਨਹੀਂ ਪਤਾ ਕਿੰਗਰਾ ਸਾਹਿਬ ਜਾਂ ਪਤਾ ਮੈਂ ਡਿਪਟੀ ਡਾਇਰੈਕਟਰ ਰਿਹਾਗਾ ਉੱਥੇ ਫੋਰੈਸਟ ਸਰਵੇ ਆਫ ਇੰਡੀਆ ਦੇ ਵਿੱਚ ਸਾਡੇ ਕੋਲ ਐਸੇ ਸੈਟੇਲਾਈਟ ਹੈ ਜਿਨ੍ਹਾਂ ਦੀ ਰੈਜ਼ੋਲਿਊਸ਼ਨ ਜਿਹੜੀ ਹੈ ਉਹ 1 ਫੁੱਟ ਤੱਕ ਹੈ ਤੁਸੀਂ ਬਾਹਰ ਕੱਪੜੇ ਜਿਹੜੇ ਸੁੱਕਣੇ ਪਾਏ ਹੈ ਬਨੈਣਾ ਕਸ਼ਹਿਰੇ ਉਹ ਵੀ ਅਸੀਂ ਦੇਖ ਕੇ ਦੱਸ ਸਕਦੇ ਹਾਂ ਵੀ ਹੁਣ ਸੁੱਕ ਗਏ ਤੇ ਲਾਹ ਲਏ ਤੁਸੀਂ ਔਰ ਇਹ ਡਾਟਾ ਸਾਰੇ ਦਾ ਸਾਰਾ ਰੀਅਲ ਟਾਈਮ 'ਚ ਹੈਂਡਲ ਹੁੰਦਾ ਹੈਗਾ ਤੁਸੀਂ ਦੇਖ ਸਕਦੇ ਹੋ ਸੈਟੇਲਾਈਟ ਇਸ ਤਰ੍ਹਾਂ ਦੇ ਹੈਗੇ ਨੇ ਜਿਨ੍ਹਾਂ ਨੂੰ ਜੀਓ ਸਟੇਸ਼ਨਰੀ ਕਰ ਦਿੱਤਾ ਜਾਂਦਾ ਹੈ ਤੁਹਾਨੂੰ ਯਾਦ ਹੋਣਾ ਜਦੋਂ ਅਸੀਂ ਪੋਖਰਾਂ ਦੇ ਵਿੱਚ ਅਸੀਂ ਕੀਤਾ ਸੀਗਾ ਨਿਊਕਲੀਅਰ ਉਦੋਂ ਸਾਡੇ ਜਿਹੜੇ ਸਾਇੰਟਿਸਟ ਸੀਗੇ ਬਹੁਤ ਸਾਰੇ ਐਨਮੀ ਜਿਹੜੇ ਸੈਟੇਲਾਈਟ ਆ ਉਹਨਾਂ ਨੂੰ ਮੋਨੀਟਰ ਕਰ ਰਹੇ ਸੀ ਤਾਂ ਕਿ ਸਾਡੀ ਮੂਵਮੈਂਟ ਨਾ ਉਸ ਵੇਲੇ ਦੱਸੀ ਜਾਵੇ ਸੋ ਉਸ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਇਹ ਪੁਰਾਣੀਆਂ ਗੱਲਾਂ ਹੋ ਗਈਆਂ ਕਿੱਥੇ ਤੁਹਾਡੇ ਟੈਂਕ ਖੜੇ ਆ ਕਿੱਥੇ ਤੁਹਾਡੇ ਟਰੱਕ ਖੜੇ ਆ ਮੈਂ ਤਾਂ ਹੈਰਾਨ ਹਾਂ ਵੀ ਚਾਈਨਾ ਉਹ ਫੋਟੋਆਂ ਕਿਉਂ ਨਹੀਂ ਦੱਸ ਰਿਹਾ ਚਾਈਨਾ ਸਿਰਫ ਇਸ ਕਰਕੇ ਨਹੀਂ ਦੱਸ ਰਿਹਾ ਕਿਉਂਕਿ ਉਹ ਝੂਠਾ ਸਾਬਤ ਹੁੰਦਾ ਮੈਂ ਚੰਨੀ ਸਾਹਿਬ ਨਾਲ ਬਿਲਕੁਲ ਸਹਿਮਤ ਹਾਂ ਰਾਜਨਾਥ ਜੀ ਹੋਰਾਂ ਨਾਲ ਸਹਿਮਤ ਹਾਂ ਕਿ ਚਾਈਨਾ ਦੀ ਕਹਿਣੀ ਤੇ ਕਥਨੀ ਦੇ ਵਿੱਚ ਠੀਕ ਇੰਨਾ ਫਰਕ ਹੈ ਕਿ ਤੁਸੀਂ ਸੋਚ ਨਹੀਂ ਸਕਦੇ ਇਹ ਕੋਈ ਦੋ ਰਾਏ ਨਹੀਂ ਹੈ ਚਲੋ ਮੈਂ ਚਾਈਨਾ ਉਹ ਸਾਰੀਆਂ ਤਸਵੀਰਾਂ ਦਿਖਾ ਸਕਦਾ ਠੀਕ ਹੈ ਮੈਂ ਛੋੜਾ ਬ੍ਰੇਕ ਲੈ ਲਵਾਂ ਕਿੰਗਰਾ ਸਾਹਿਬ ਮੈਂ ਵਾਪਸ ਆਉਂਗਾ ਸਰ ਪਲੇਟਫਾਰਮ ਤੇ ਵਾਪਸ ਆਉਂਗਾ ਇਹ ਸੈਗਮੈਂਟ ਦੇ ਵਿੱਚ ਜਿਹੜਾ ਇੱਕ ਸ਼ਬਦ ਨਿਕਲ ਕੇ ਆਇਆ ਦੁਨੀਆ ਵਾਲਾ ਮੇਰਾ ਸਵਾਲ ਇਹ ਹੋਵੇਗਾ ਬ੍ਰੇਕ ਤੋਂ ਬਾਅਦ ਦੁਨੀਆ ਨੂੰ ਕੀ ਪਤਾ ਤੇ ਦੇਸ਼ ਨੂੰ ਕੀ ਪਤਾ ਵਾਪਸ ਆ ਰਿਹਾ
ਵੱਡਾ ਸਵਾਲ ਅਸੀਂ ਪੁੱਛਣਾ ਇਸ ਡਿਬੇਟ ਵਿੱਚ ਐਲ ਏ ਸੀ ਅਤੇ ਚੀਨ ਨੂੰ ਪਾਰਲੀਮੈਂਟ ਤੋਂ ਰੱਖਿਆ ਮੰਤਰੀ ਚੇਤਾਵਨੀ ਦਾ ਕੀ ਮਤਲਬ ਹੈ? ਵਿਕਰਮਜੀਤ, ਇਸ ਸੈਗਮੈਂਟ ਦਾ ਆਗਾਜ਼ ਵੀ ਮੈਂ ਤੁਹਾਡੇ ਤੋਂ ਕਰਨਾ ਚਾਹੂੰਗਾ। ਵਿਕਰਮਜੀਤ, ਮੈਂ ਇੱਕ ਸਵਾਲ ਛੱਡ ਕੇ ਗਿਆ ਸੀਗਾ ਕਿ ਦੁਨੀਆ ਨੂੰ ਕੀ ਪਤਾ ਅਤੇ ਦੇਸ਼ ਨੂੰ ਕੀ ਪਤਾ, ਪੈਂਗੋਂਗ ਲੇਕ ਤੋਂ ਲੈ ਕੇ ਗਲਵਾਨ ਘਾਟੀ ਦਾ ਇਹ ਸਾਰਾ ਜਿਹੜਾ ਮੁੱਦਾ, ਫਿੰਗਰ ਫੋਰ ਤੋਂ ਫਿੰਗਰ ਏਟ ਤੱਕ, ਸਰ ਅਸੀਂ ਐਕਚੁਅਲ ਪੁਜੀਸ਼ਨ ਕੀ ਹੈ ਸਾਡੀ, ਜੋ ਦੇਸ਼ ਜਾਣਨਾ ਚਾਹੁੰਦਾ? ਸਰ ਇਹ ਕਿੰਗਰਾ ਸਾਹਿਬ ਵੀ ਕਹਿ ਰਹੇ ਦੁਨੀਆ ਨੂੰ ਤਾਂ ਬਹੁਤ ਕੁਛ ਪਤਾ, ਪਰ ਦੇਸ਼ ਨੂੰ ਉਹ ਚੀਜ਼ਾਂ ਸ਼ਾਇਦ ਨਹੀਂ ਪਤਾ ਗਾ। ਵਿਕਰਮਜੀਤ, ਦੇਖੋ ਇਹਦਾ ਸਭ ਤੋਂ ਵੱਡੀ ਐਗਜ਼ਾਮਪਲ ਹੈ ਤੁਸੀਂ US ਦੀ ਜਿਹੜੀ ਸਟੇਟਮੈਂਟਸ ਆਈਆਂ ਨੇ ਔਨ ਦਿਸ ਕ੍ਰਾਈਸਿਸ। ਮੈਂ ਤੇ ਮਹੀਨੇ ਵਿੱਚ US ਦੀ ਅੰਡਰ ਸੈਕਟਰੀ ਆਫ ਸਟੇਟ ਐਲਿਸ ਵੈਲਸ ਨੇ ਬੜੀ ਸਟਰੋਂਗ ਸਟੇਟਮੈਂਟ ਦਿੱਤੀ ਕਿ ਚਾਈਨਾ ਇੰਡੀਆ ਬਾਰਡਰ ਤੇ ਬਹੁਤ ਟੈਂਸ਼ਨ ਹੈ ਔਰ ਚਾਈਨਾ ਕਾਫੀ ਟ੍ਰਬਲ ਦੇ ਰਿਹਾ। ਉਹ ਤੱਕ ਇੰਡੀਆ ਵਾਸ ਵੈਰੀ ਕੁਆਇਟ। ਉਹਦੇ ਬਾਅਦ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੀ ਪਹਿਲੀ ਸਟੇਟਮੈਂਟ ਆਈ ਐਡਮਿਟਿੰਗ ਕਿ ਜੀ ਸਾਡੇ ਪੈਟਰੋਲ ਨੂੰ ਰੋਕਿਆ ਜਾ ਰਿਹਾ। US has very advanced satellite imagery. ਉਹਨਾਂ ਨੂੰ ਪਤਾ ਸੀ ਕੀ ਹੋ ਰਿਹਾ। ਉਹਦੇ ਬਾਅਦ ਟਰੰਪ ਨੇ ਦੋ ਤਿੰਨ ਸਟੇਟਮੈਂਟ ਦਿੱਤੀਆਂ ਕਿ ਇੰਡੀਆ ਔਰ ਚਾਈਨਾ ਤਾਂ ਬੜੀ ਬੁਰੀ ਤਰ੍ਹਾਂ ਲੜ ਰਹੇ ਹੈਗੇ। US ਸਾਨੂੰ ਪੁਆਇੰਟ ਆਊਟ ਕਰ ਰਿਹਾ, ਸਾਰੀ ਦੁਨੀਆ ਨੂੰ ਦੱਸ ਰਿਹਾ, ਟਵਿੱਟਰ ਤੇ ਟਰੰਪ ਕਹਿ ਰਿਹਾ ਕਿ ਚਾਈਨਾ ਐਂਡ ਇੰਡੀਆ ਆਰ ਗੋਇੰਗ ਐਟ ਈਚ ਅਦਰ ਵਿਦ ਦੇ ਆਰ ਇਟ ਵੈਰੀ ਹੌਟ, ਤੇ ਅਸੀਂ ਡਿਨਾਈ ਕਰੀ ਜਾ ਰਹੇ। ਅਸੀਂ ਫਿਰ ਕਿਹਦਾ ਉੱਲੂ ਬਣਾ ਰਹੇ? ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ। ਦੁਨੀਆ ਵਿੱਚ ਟਵਿੱਟਰ ਤੇ ਟਰੰਪ ਕਹਿ ਰਿਹਾ ਹੈ, US ਪ੍ਰੈਜ਼ੀਡੈਂਟ, ਕਿ ਚਾਈਨਾ ਔਰ ਇੰਡੀਆ ਬਹੁਤ ਜ਼ਿਆਦਾ ਆਪਣੇ ਵਿੱਚ ਲੜ ਰਹੇ ਨੇ, ਟੈਂਸ਼ਨ ਬਹੁਤ ਹੌਟ ਹੈ ਉੱਥੇ, ਤੇ ਅਸੀਂ ਚੁੱਪ ਹੋ ਕੇ ਬੈਠੇ ਹੋਏ। ਇਸ ਤੋਂ ਵੱਡਾ ਐਗਜ਼ਾਮਪਲ ਕੀ ਹੈਗਾ ਕਿ ਦੁਨੀਆ ਨੂੰ ਸਭ ਪਤਾ ਹੈ ਲੇਕਿਨ ਅਸੀਂ ਆਪਣੇ ਲੋਕਾਂ ਤੋਂ ਛੁਪਾ ਰਹੇ ਹਾਂ, ਕਿਉਂਕਿ ਇਹ ਗੱਲ ਜਿਹੜੀ ਹੈ ਪੋਲੀਟਿਕਸ ਦੀ ਆ ਜਾਂਦੀ ਹੈ, ਕਿਉਂਕਿ ਇਹਨਾਂ ਨੇ ਆਪਣੀ ਇਮੇਜ ਬਣਾਈ ਹੈ 56 ਇੰਚ ਚੈਸਟ। ਦਿਸ ਇਜ਼ ਦ ਇਸ਼ੂ। ਪਾਕਿਸਤਾਨ ਨਾਲ ਛੋਟੀ ਜਿਹੀ ਘਟਨਾ ਹੋ ਜਾਂਦੀ ਹੈ ਤੇ ਇਹ ਫਟਾਫਟ ਗੋਲਾਬਾਰੀ, ਸਰਜੀਕਲ ਸਟ੍ਰਾਈਕ, ਬਾਲਾਕੋਟ ਸਟ੍ਰਾਈਕ, ਪਤਾ ਨਹੀਂ ਕੀ ਨਹੀਂ, ਇਹਨਾਂ ਦੀ ਪੋਲੀਟੀਕਲ ਰੈਟੋਰਿਕ ਇੰਨੀ ਹਾਈ ਹੋ ਜਾਂਦੀ ਹੈ। ਹੁਣ ਪ੍ਰਧਾਨ ਮੰਤਰੀ ਜੀ ਚਾਈਨਾ ਦਾ ਨਾਮ ਲੈਣ ਨੂੰ ਤਿਆਰ ਨਹੀਂ ਹੈਗੇ। ਪ੍ਰਧਾਨ ਮੰਤਰੀ ਜੀ June 19 ਨੂੰ ਕਹਿੰਦੇ ਨੇ ਕਿ ਅਮਾਰਾ ਤੋਂ ਕੋਈ ਦੇਸ਼ ਕਾ ਕੋਈ ਜ਼ਮੀਨ ਨਹੀਂ ਗਈ ਚਾਈਨਾ ਕੋਈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਚਾਈਨਾ ਨਾਲ ਮੋਦੀ ਸਰਕਾਰ ਜਿਹੜੀ ਹੈ ਪਿੰਡਣਾ ਨਹੀਂ ਚਾਹੁੰਦੀ, ਇਹਨਾਂ ਵਿੱਚ ਨਾ ਪੋਲੀਟੀਕਲ ਵਿਲ ਹੈ ਟੂ ਫਾਈਟ ਅ ਵਾਰ, ਨਾ ਇਹਨਾਂ ਦੀ ਕੇਪੇਬਿਲਿਟੀਜ਼ ਹੈ, ਕਿਉਂਕਿ ਇਹਨਾਂ ਨੇ ਡਿਫੈਂਸ ਬਜਟ ਨੂੰ ਕਰਤਾ ਸੀ ਲੈਸ ਦੈਨ 1.6% ਆਫ GDP। ਉਹ ਸੇਮ ਬਜਟ ਸੀਗਾ ਜੋ 1962 ਵਾਰ ਦੇ ਪਹਿਲਾਂ ਸੀਗਾ। ਇੰਡੀਆ ਡਿਫੈਂਸ ਬਜਟ ਵਾਸ 1.6% ਆਫ GDP। ਦੇਖੋ ਇੰਡੀਆ ਨੂੰ ਆਪਣੇ ਦੰਦ ਦਿਖਾਣੇ ਪੈਣਗੇ। ਚਾਈਨਾ ਇੱਕ ਬਹੁਤ ਵੱਡਾ ਬੁਲੀ ਹੈ, ਜਿੰਨਾ ਤੁਸੀਂ ਚਾਈਨਾ ਦੇ ਅੱਗੇ ਚੁੱਕੋਗੇ ਕਹੋਗੇ ਅਸੀਂ ਗੱਲਬਾਤ ਕਰਕੇ ਰਿਜ਼ੋਲਵ ਕਰਾਂਗੇ, ਉਨਾ ਹੀ ਚਾਈਨਾ ਡਬਲ ਲੈਂਗੁਏਜ ਯੂਜ ਕਰੇਗਾ ਜੋ ਅੱਜ ਰਾਜਨਾਥ ਸਿੰਘ ਜੀ ਨੇ ਕਹੇਗਾ। ਉਹ ਤੁਹਾਨੂੰ ਟਾਕਸ ਵਿੱਚ ਇੰਗੇਜ ਕਰੀ ਜਾਏਗਾ, ਗਰਾਊਂਡ ਰਿਐਲਿਟੀ ਬਦਲਦਾ ਰਹੇਗਾ, ਅੱਗੇ ਆਉਂਦਾ ਰਹੇਗਾ। ਠੀਕ, ਇੱਕ ਬੜਾ ਪੋਜ਼ਿਟਿਵ ਫੈਕਟਰ ਜਿਹੜਾ ਇਹ ਹੈ ਕਿ ਹੁਣ ਇੰਡੀਅਨ ਆਰਮੀ ਜਿਹੜੀ ਹੈ ਫਾਇਰਿੰਗ ਸ਼ੁਰੂ ਕਰਤੀ। ਉਹਨਾਂ ਨੇ ਜਦ ਵੀ ਚਾਈਨਾ ਦੇ ਪੈਟਰੋਲ ਅੱਗੇ ਆ ਰਹੇ ਨੇ, ਐਡਵਾਂਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇੰਡੀਅਨ ਆਰਮੀ ਹਵਾ ਵਿੱਚ ਫਾਇਰ ਖੋਲ ਰਹੀ ਹੈ ਔਰ ਉਹਨੂੰ ਵਾਰਨਿੰਗ ਦੇ ਰਹੀ ਹੈ ਅਗਰ ਤੁਸੀਂ ਅੱਗੇ ਆਏ ਅਸੀਂ ਤੁਹਾਡੇ ਤੇ ਗੋਲੀਬਾਰੀ ਕਰਾਂਗੇ, ਐਂਡ ਦੈਟ ਇਜ਼ ਦ ਕਰੈਕਟ ਅਪਰੋਚ। ਠੀਕ ਠੀਕ ਹੈ ਸਰ, ਠੀਕ ਹੈ। ਹਾਂ ਹਰਦੀਪ ਕਿੰਗਰਾ। ਮੈਂ ਦੇਖੋ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਹੋਰਾਂ ਨੇ ਪਾਰਲੀਮੈਂਟ ਦੇ ਵਿੱਚ ਵੀ ਮੰਨੀ ਹੈ ਜੋ ਗੱਲ ਵਿਕਰਮ ਨੇ ਕਹੀ ਹੈ ਕਿ ਅਸੀਂ ਜਦੋਂ ਮਰਜ਼ੀ ਜੰਗ ਸ਼ੁਰੂ ਕਰ ਸਕਦੇ ਹਾਂ ਪਰ ਖਤਮ ਕਰਨੀ ਸਾਡੇ ਵੱਸ ਨਹੀਂ ਹੋਏਗੀ। ਇਹ ਰਾਜਨਾਥ ਸਿੰਘ ਹੋਰਾਂ ਨੇ ਕਿਹਾ ਪਾਰਲੀਮੈਂਟ ਦੇ ਵਿੱਚ। ਇਹ ਇੱਥੋਂ ਕੀ ਸਾਬਤ ਹੁੰਦਾ ਹੈਗਾ? 1971 ਦੇ ਵਿੱਚ ਵੀ ਜਦੋਂ ਬੰਗਲਾਦੇਸ਼ ਵਾਲਾ ਤੇ ਆਪਣਾ ਪਾਕਿਸਤਾਨ ਨਾਲ ਕਨਫਲਿਕਟ ਹੋਇਆ ਉਦੋਂ ਵੀ ਚਾਈਨਾ ਸ਼ਰਾਰਤ ਕਰਨ ਲੱਗਿਆ ਸੀ। ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਔਰ ਉਸ ਵੇਲੇ ਦੇ ਆਰਮੀ ਦੇ ਚੀਫ ਜਨਰਲ ਮਾਨਕ ਸ਼ਾਹ, ਉਹਨਾਂ ਨੇ ਕਲੀਅਰ ਕਰ ਦਿੱਤਾ ਸੀ ਚਾਈਨਾ ਨੂੰ, ਚਾਈਨਾ ਦੇ ਰਾਜਦੂਤ ਨੂੰ ਬੁਲਾ ਕੇ ਕਲੀਅਰ ਕਰ ਦਿੱਤਾ ਸੀ ਕਿ ਯੂ ਕੀਪ ਆਫ, ਇਫ ਯੂ ਵਿਲ ਨਾਟ ਕੀਪ ਆਫ ਵੀ ਵਿਲ ਨਾਟ ਟੋਲਰੇਟ ਈਵਨ ਯੂਅਰ ਇੰਗੇਜਮੈਂਟ ਵਿਦ ਅਸ। ਤੇ ਉਸ ਕਰਕੇ ਚਾਈਨਾ ਡਰ ਕੇ ਪਿੱਛੇ ਹਟਿਆ ਸੀ, ਜਿਵੇਂ ਵਿਕਰਮਜੀਤ ਸਿੰਘ ਨੇ ਕਿਹਾ। ਉਹ ਸਿਰਫ ਕਿਸੇ ਤੋਂ ਡਰਦੇ ਆ, ਉਹ ਕਿਸੇ ਚੀਜ਼ ਤੋਂ ਨਹੀਂ ਡਰਦੇ, ਉਹ ਗੱਲਾਂ ਬਾਤਾਂ ਤੋਂ ਬਿਲਕੁਲ ਨਹੀਂ ਡਰਦਾ ਚੀਨ, ਕਿਉਂਕਿ ਝੂਠ ਬੋਲਣ ਦੇ ਵਿੱਚ ਦੁਨੀਆ ਦੇ ਵਿੱਚ ਸਭ ਤੋਂ ਮਾਹਰ ਚੀਨ ਹੈ। ਤੁਸੀਂ ਉਹਦੇ ਮੁਕਾਬਲੇ ਝੂਠ ਨਹੀਂ ਬੋਲ ਸਕਦੇ, ਤੁਸੀਂ ਕਿੱਡੇ ਵੀ ਝੂਠੇ ਹੋ।
लेकिन वह कसून तो डरते हैं, असी कसून मारन तो क्यों डर रहे हैं? ये सरकार मेरे तो ज्यादा चंगी तरह जानती है, क्योंकि मैं नहीं जानता भी साड़ियाँ कोई वीकनेसिज है या सानू कोई। राजनाथ सिंह होर ने थोड़े सामने कहा पार्लीमेंट कि लड़ाई जो तो मर्जी शुरू कर सकते हैं लेकिन खत्म करना साढ़े बस नहीं होगा। यह स्टेटमेंट देने तो थोड़ा जा गुरेज करना चाहिए सी। असी जंग देखो कहिंदा लड़ाई के बारे एक मशहूर गल है, तकड़े बंदे कहिंदे है आई विल फाइट ऑन द बैटल ग्राउंड ऑफ माई चॉइस, आई विल फाइट एट द चॉइस ऑफ माई टाइम ऑफ माई चॉइस, that is called the strength। मैं अपनी मर्जी ना जंग शुरू कर सकता, अपनी मर्जी दे थां ते शुरू कर सकता ते अपनी मर्जी ना खत्म कर सकता, फिर तुसी तकड़े हो। ते जे जंग तुसी शुरू करन वाले जिदे मर्जी थप्पड़ मार दो खत्म तो होनी नहीं। किंगरा साहब जिहड़े जिहड़े बयान दा किंगरा साहब जिहड़े बयान दा तुसी जिक्र कर रहे हो राजनाथ सिंह हरां दा, ये बयान सर साडा ए साबित कर रहा कि असी लो है? नहीं देखो जिस कोले ए ताकत लड़ाई शुरू करना ते लड़ाई खत्म करना ते किथे लड़ना, जिस देश दे कोले तीन चीजा मौजूद ने वो तकड़ा देश है। इन्हां चों जिहदे कोले किंगरा साहब इहदा मतलब भी कढ़िया जा सकदा ना कि वो कह रहे हैं कि असीं जंग लड़ सकदे हां जे चाहिए तां, इहदा मतलब भी कढ़िया जा सकदा खत्म नहीं कर सकदे, पर खत्म नहीं कर सकदे जदों चाहिए तां। हां नहीं तुसीं तुसीं नहीं तुसीं ये क्यों कह रहे हो बयान नहीं देना चाहिए सीगा, मैनूं समझ नहीं आई सर इहदे ते। इस करके जे तुसीं ये क्यों कहने हो असीं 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 कह सकदे असीं चीन नूं चने चबा सकदे आ ते जदों मर्जी असीं चबा के खत्म कर देंगे गल। हाँ गल खत्म करनी भी साडे वास्ते होनी चाहीदी है। ठीक है चनी साहब, सर राष्ट्रवाद की राजनीति है जिहड़ी वो तुहानूं मजबूर कर रही है कि देश नूं वो सच ना दसा जावे जो देश जानना चाहुंदा है? केवी जी पहला तो मैं कहांगा कि जिस तरह विक्रम जी भी दस रहे थे कि अमेरिका के जिहड़े सैटेलाइट्स है वो उन्होंने इमेजेस होर सारा कुछ हैगा, ये नहीं हैगा कि साडे कोल इमेजेस नहीं हैगे जां साडे कोल इनफॉर्मेशन नहीं हैगी, पर एक रौला पाउणा और एक अपनी कंजप्शन वास्ते उन्हों कंज्यूम करना और बेसिस से आपकी सारी प्लैनिंग करनी वो एक अच्छी जी है अप्रोच वो होंगी है। दूजी गल जी बहुत सोची समझी और सियानप वाली स्टेटमेंट हैगी है कि जिहड़ा जंग हैगा युद्ध हैगा वह शुरू करना तो हरेक बंदे दे हाथ च है, पर उहदा अंत हरेक बंदे दे हाथ च नहीं हैगा, और अज तक चाहे वर्ल्ड वार पहली हो गई दूजी हो गई वह किसी मुद्दे का हल नहीं हैगा, हल ते जे हैगा तो वह बैठ के गल करके ही उसनूं सुलझाया जा सकदा। सपोज आपां वी फाइट ए वॉर मे बी वी विन और वी लूज, डू यू थिंक इज गोइंग टू चनी साहब तुहाडी गल मान ली, चनी साहब तुहाडी गल मान ली कि जंग किसी समस्या का हल नहीं हुंदा गा, पर सर जे कोई देश साढ़े ते अटैक करी जावे साढ़े दूसरी गल हाँ साढ़े ते विस्तारवादी नीति आपकी थोपी जावे ते सर फिर चुप करके बैठे रहेंगे? चनी साहब मैं उस ते ही आ रहा है कि उहदे वास्ते जिन्ना हुण असीं अपनी बॉर्डर दे एरिए की तैयारी की है, उत्थे सड़कां बनाईआं ने, उत्थे सारा एयरबेस बनाता हैगा, रफेल आ गया है, सड़कां दा काम चलदा पिआ सर, हुण सर सड़कां दा काम चलदा पिआ एक साल दी चनी साहब सर सड़कां दा काम चलदा पिआ, हुण विक्रम जी दा भी सवाल चल रहा है, चल रहा है काम चल रहा है। अच्छा ठीक है, और सारा लॉजिस्टिक्स उत्थे साडे जिहड़े अपने जवान हैगे ओह जिन्हां ने -40 डिग्री दे विच भी उत्थे रहना हैगा, उन्हां दा हर बंदोबस्त एक साल दा राशन पानी लॉजिस्टिक्स जो जो चीजा उन्होंने आर्मामेंट एवरीथिंग दे नीड दैट हैज बीन प्रोवाइडेड। ठीक है, असी चाइना दे मगर लग के नहीं रुक रहे, असी जिहड़ी ये कह रहे ने 56 इंच दी शांति उह जे लोड़ पएगी तां दिखा दांगे जरूर, इहदे च कोई रौला नहीं, और वो बहुत अंडरस्टैंड करदे इस गल नूं कि जिहड़ी हुण दी सरकार हैगी है वो बहुत एक तां लोकप्रिय सरकार हैगी है, बहुत मेजोरिटी वाली हैगी है, और दूसरा दे आर कैपेबल ऑफ सर एक सवाल ये भी सीगा पाकिस्तान ते पाकिस्तान ती तुहाडी पॉलिसी होर आ चाइना ते होर आ, ये सवाल भी सीगा? ए बिल्कुल नहीं हैगी, असी जे लोड पएगी असी ओही ओही जिहड़ा काम है जिहड़ा असी पाकिस्तान नाल कीता हैगा ओही चाइना नाल होएगा। चलो एक छोटा ठीक है सर एक छोटा ब्रेक लेना, ब्रेक तो वापस आवांगे। राजनाथ दे बयान विच किहड़े राज असी कोशिश कर रहे हैं कि सारे सवाल लए जान ते जिहड़े सवालों के जवाब है वह भी तुहाडे सामने रखे जाण, वापस आ रहे हैं। LAC ते चीन पार्लीमेंट तो रक्षा मंत्री चेतावनी का की मतलब है? विक्रमजीत जिस तरीके उन्होंने राजनाथ सिंह हरां ने चीन नूं चताया भी है, चुनौती भी दिती है, वो किहड़े शब्दों में दिती है, तुसी उसनूं बेहतर तरीके नाल समझा भी सकते हो। मेरा सवाल है सर कि हुण असी कोई इहो जी पोजीशन ते हैगे आ जिथे चाइना नूं साडे तों थोड़ा जिहा खौफ होवे, क्योंकि अगे मौसम भी बदलण वाला, चन्नी साहब कह रहे असी एक साल की तैयारी भी कर चुके हैं,
सर ये जिहड़ा पोलिटिकल बयानबाजी है इस तो पासे हो के सर जिहड़ी ग्राउंड की रियलिटी है उनके बारे तुसीं कोई दस सकते हो विक्रमजीत सिंह कि साडी इहो जी तैयारी हैगी जां कोई इहो जी पोजीशनिंग हैगी है जिथों चाइना नूं डर लगदा होवे साडे तों। देखो इंडिया की जिहड़ी आर्मी के जिहड़े हाई ऑल्टीट्यूड वॉरफेयर की केपेबिलिटीज़ ने वह चाइना तो बहुत अगे ने। साडी केपेबिलिटीज़ आर प्रूवन इन सियाचिन एंड ड्यूरिंग कारगिल वॉर। असी 20,000-19,000 फुट से विंटर विच डिप्लॉय रह सकते हैं और लड़ सकते हैं और सानू कोई उतों हटा नहीं सकिया। तो इंडिया इज बैटर प्रपेयर्ड फॉर विंटर डिप्लॉयमेंट एंड हाई ऑल्टीट्यूड वॉरफेयर। प्रॉब्लम ये आती है कि चाइना ने जिथे एरियाज विचों आ गए ने उथे अपना हैबिटाट और शेल्टर उन्होंने उथे बना रहे हैं बड़ी क्विकली बहुत जल्दी। उत्थे ऑप्टिकल ऑप्टिक फाइबर भी ले कर ले उन्होंने अपने हट्स और शेल्टर भी बना लेने। सो चाइना भी तैयारी कर रहा है कि असी विंटर विच असी उथे ही बैठे रहेंगे जिथे असी ऑक्यूपाई की टेरिटरी। नाउ द क्वेश्चन इज कि ये जिहड़ी है ये एलएसी नूं अगर असी एलओसी बना देवांगे तो ये साडे लई इकोनॉमिकली अगले सालों में बहुत एक्सपेंसिव हो जाए क्योंकि मेंटेनेंस ऑफ ट्रुप्स ऑन हाई ऑल्टीट्यूड इकोनॉमिकली बहुत ज्यादा ब्लीड करता है एक नेशन। एक सोल्जर लिए तुहानू फॉर एग्जाम्पल 1,00,000 रुपीज सिर्फ उहदी हाई ऑल्टीट्यूड क्लोदिंग दी एक सोल्जर लिए सिर्फ और साडी 3-4 डिवीजन सिर्फ लद्दाख में बैठिया ने। अरुणाचल से प्रेशर आ गया चाइना का उन्होंने बिल्डअप कर लिया सो वी विल हैव टू मोबिलाइज अरुणाचल। उत्तराखंड प्रेशर पा रहे हैं सिक्किम प्रेशर पा रहे हैं। सो अगर असी लोंग टर्म देखिए तो यह जी विंटर डिप्लॉयमेंट्स और हाई ऑल्टीट्यूड वॉरफेयर है ये साडे लिए बहुत एक्सपेंसिव होएगा और साडी इकोनमी पर बहुत स्ट्रेन पाएगा। दूजा पॉइंट जरा आता है कि चाइना विल नॉट फाइट एन इन्फेंट्री बैटल जिस तरह कारगिल विच होया सी। दे विल फाइट अ डिफरेंट वॉर। दे विल फाइट फर्स्टली क्रूज एंड बैलिस्टिक मिसाइल जिथे जिथे उन्होंने केपेबिलिटीज बहुत ज्यादा ने। दे विल फाइट थ्रू साइबर वॉरफेयर। दे विल फाइट थ्रू ड्रोन वॉरफेयर। दे विल फाइट थ्रू इलेक्ट्रोमैग्नेटिक वॉरफेयर जिथे तुहानू उन्होंने डायरेक्ट कॉन्टैक्ट सर एक सर एक साइकोलॉजिकल वार भी वह छेड़ते रहते हमेशा ਜੇ ਪੰਜਾਬੀ ਗਾਣੇ ਲਾ ਪੰਜਾਬੀ ਗਾਣੇ ਲਾ ਕੇ ਸਰ ਭੰਗੜੇ ਪਾਈ ਜਾਂਦੇ ਉਹ ਦੈਟ ਇਜ਼ ਨਾਟ ਮੱਚ ਸਾਈਕੋਲੋਜੀਕਲ ਵਾਰ। ਦੇਖੋ ਚਾਈਨਾ ਦੀ ਸਾਰੀ ਸਟ੍ਰੈਟਜੀ ਹੁੰਦੀ ਹੈ ਇਨਫੋਰਮੇਸ਼ਨ ਔਰ ਸਾਈਕੋਲੋਜੀਕਲ ਵਾਰਫੇਅਰ। ਓਕੇ ਰਾਈਟ ਨਾਓ ਬੇਸਿਕਲੀ ਵਾਟ ਵੀ ਆਰ ਨਾਟ ਅੰਡਰਸਟੈਂਡਿੰਗ ਇਜ਼ ਕਿ ਚਾਈਨਾ ਦੀ ਸਟ੍ਰੈਟਜੀ ਇਹ ਹੈਗੀ ਹੈ ਕਿ ਉਹਨਾਂ ਨੇ ਲੈਂਡ ਸਾਡਾ ਲੈ ਕੇ ਸਾਡੇ ਤੇ ਪੋਲੀਟੀਕਲ ਔਰ ਇਕਨੋਮਿਕ ਪ੍ਰੈਸ਼ਰ ਪਾ ਰਹੇ ਨੇ ਔਰ ਉਹ ਚਾਹੁੰਦੇ ਨੇ ਕਿ ਅਸੀਂ ਆਪਣੀ ਜਿਹੜੀ foreign policy hai oh badliye asi for example we should not go too close to the US we should not form a naval alliance under quad to stop china in the seas asi pakistan te hamle na kariye unna da jehda china da cpec economic corridor hai through pakistan ohnu attack na kariye unna di eh hai asli strategy। बहुत बहुत इंपोर्टेंट पॉइंट तुसीं लैके आए विक्रम जी इस सैगमेंट के सैगमेंट के जो विक्रम जी ने पॉइंट शेयर किए हैं सारी डिबेट का निचोड़ भी है। किकरा साहब मैं लगता विक्रम जी की इन्होंने स्टेटमेंट्स के नाल सहमत होंगे होर कोई रौला ही नहीं है। ऑल ऑफ ए सडन देखो चाइना इस वेले कॉर्नर होया हुआ है बिकॉज ऑफ कोविड एंड करोना। चाइना का बिजनेस इकोनमी बहुत इफेक्ट हो रही है और जे उतो पुल आउट हो गया सारा इकोनॉमिक सैटअप तो वास्ते लेबर एंड द एनवायरमेंट भारत के ही है provided के government is ready to accept it। असी जे वो सारे दा सारा उतो पुल आउट होके इत्थे आ गया चाइना नूं पता होर किते जा नहीं सकदा साथों बिना। साउथ ईस्ट एशिया दे विच जिन्ना जाना सी चलिया गया गारमेंट दा जिन्ना बंगलादेश जाना सी चलिया गया। सो वो सारे दा सारा जिहड़ा हाई सोफिस्टिकेटेड इक्विपमेंट है उहदा जिन्ना भी मैनुफैक्चरिंग यूनिट है वो सारे इंडिया शिफ्ट होण नूं भारत शिफ्ट होण नूं फिरदे है पर चाइना कहिंदा है कि भारत सेफ टैरिटरी नहीं है क्योंकि भारत का बाउंड्री डिस्प्यूट मेरे नाल भी है ते भारत का बाउंड्री डिस्प्यूट जिहड़ा पाकिस्तान नाल भी है तो बंगलादेश नाल भी भारत का कोई जिदा असी उस मुल्क नूं क्रिएट किया पर साडा एहसानमंद बिल्कुल नहीं है इस गल दे उत्ते। सो सारे पासे जिहदे पड़ोसी दुश्मन होण उहनूं चंगा इकनोमिक जोन नहीं मन्निया जांदा। चाइना यह साबित करन ते लग्या होया 4,050 किलोमीटर लंबा उहदा बॉर्डर हैगा साडे नाल उहदे च मैकमोहन लाइन जिहड़ी है बड़ी वैल डिफाइंड लाइन सीगी उत्थे भी डिस्प्यूट खड़ा कर लिया अरुणाचल प्रदेश दे विच
ਵਿਚਾਲੇ ਜਿਹੜਾ ਹੈਗਾ ਉੱਤਰਾਖੰਡ ਦਾ ਤੇ ਸਿੱਕਮ ਦਾ ਏਰੀਆ ਉਹਦੇ 'ਚ ਕੋਈ ਡਿਸਪਿਊਟ ਨਹੀਂ ਸੀ, ਉੱਥੇ ਵੀ ਖੜਾ ਕਰ ਲਿਆ ਡਿਸਪਿਊਟ। ਇੱਥੇ ਥੋੜ੍ਹਾ ਜਿਹਾ ਡਿਸਪਿਊਟ ਸੀਗਾ ਕਿਉਂਕਿ ਇੱਥੇ 3-4 ਵਾਰੀ ਬਾਰਡਰ ਡਿਮਾਰਕੇਸ਼ਨ ਹੋਈ ਹੈ, ਔਰ ਪਹਿਲਾਂ ਸਿੱਖਾਂ ਨਾਲ ਹੋਈ ਹੈ, ਉਸ ਤੋਂ ਬਾਅਦ ਫਿਰ ਹੋਈ ਹੈ, ਫਿਰ ਹੋਈ ਹੈ, 3-4 ਵਾਰੀ ਹੋਈ ਹੈ ਇੱਥੇ, ਜਿਹਦੇ ਕਰਕੇ ਰੌਲਾ ਪੈ ਰਿਹਾ ਹੈਗਾ। ਪਰ ਉਹ ਚਾਈਨਾ ਸਾਬਤ ਇਹ ਕਰਨਾ ਚਾਹੁੰਦਾ ਹੈ ਕਿ ਇੰਡੀਆ ਜਿਹੜਾ ਭਾਰਤ ਹੈ ਉਹ ਇੱਕ ਸੇਫ ਇਕਨੋਮਿਕ ਡੈਸਟੀਨੇਸ਼ਨ ਨਹੀਂ ਹੈਗਾ, ਇਸ ਕਰਕੇ ਉੱਥੇ ਨਾ ਜਾਓ ਤੁਸੀਂ। ਠੀਕ ਠੀਕ ਹੈ, ਹੋਰ ਕੋਈ ਗੱਲ ਨਹੀਂ, ਬਾਤ ਨਹੀਂ। ਠੀਕ ਹੈ ਚੰਨੀ ਸਾਹਿਬ, ਬਿਲਕੁਲ ਸਹਿਮਤ ਹਾਂ ਵਿਕਰਮ ਜੀ। ਠੀਕ ਹੈ ਚੰਨੀ ਸਾਹਿਬ, ਲਾਸਟ ਸਟੇਟਮੈਂਟ ਸਰ ਤੁਹਾਡੀ ਚਾਹੀਦੀ ਹੈ। ਚੰਨੀ ਸਾਹਿਬ, ਕੁੱਲ ਮਿਲਾ ਕੇ ਕੱਲੀਆਂ ਚਾਈਨੀਜ਼ ਐਪਸ ਬੈਨ ਕਰਨਾ ਸਰ ਕੁਛ ਨਹੀਂ ਹੋਣਾ ਗਾ, ਚਾਈਨਾ ਨੂੰ ਚਾਈਨਾ ਦੀ ਭਾਸ਼ਾ ਵਿੱਚ ਜਵਾਬ ਦੇਣਾ ਪਊਗਾ, ਚਾਈਨਾ ਦੀਆਂ ਵੀ ਮਜਬੂਰੀਆਂ ਹੈਗੀਆਂ ਸਰ, ਸਾਨੂੰ ਉਸ ਮਜਬੂਰੀਆਂ 'ਤੇ ਵੀ ਧਿਆਨ ਦੇਣਾ ਪਊਗਾ। ਇਕੱਲਾ ਚਾਈਨਾ ਜਿਹੜਾ ਆਪਦੀ ਵਿਸਤਾਰਵਾਦੀ ਨੀਤੀ ਦੇ ਤਹਿਤ ਭਾਰਤ 'ਤੇ ਪ੍ਰੈਸ਼ਰ ਬਿਲਟਅਪ ਨਹੀਂ ਕਰ ਸਕਦਾ ਗਾ, ਸਾਡੇ ਕੋਲ ਵੀ ਇਹੋ ਜਿਹੀਆਂ ਚੀਜ਼ਾਂ ਹੈਗੀਆਂ, ਸਾਡੀ ਆਰਮੀ ਦਾ ਮੋਰਾਲ ਬੜਾ ਬੂਸਟ ਅਪ ਹੈ ਸਰ, ਜਿਵੇਂ ਵਿਕਰਮ ਜੀ ਦੱਸ ਰਿਹਾ, ਇਹ ਵਾਰ ਕੋਰਸਪੋਂਡੈਂਟ ਹੈ ਸਰ, ਉੱਥੇ ਜਾ ਕੇ ਆਉਂਦੇ ਰਹੇ ਹੈ, ਮੇਰਾ ਤਾਂ ਭਾਰਤ ਦੇ 2 ਕੋਰਸਪੋਂਡੈਂਟ ਹੋਣਗੇ ਜਿਹੜੇ ਕਰਗਿਲ ਦੇ ਵਿੱਚ 16,000 ਅਤੇ 17,000 ਉਚਾਈ 'ਤੇ ਚਲੇ ਗਏ ਸੀ, 17,000 ਫੁੱਟ ਦੀ ਉਚਾਈ 'ਤੇ। ਚੰਨੀ ਸਾਹਿਬ, ਇਹਨਾਂ ਦੀ ਗੱਲ ਨੂੰ ਮੈਂ ਇਗਨੋਰ ਨਹੀਂ ਕਰ ਸਕਦਾ। ਨਹੀਂ, ਮੈਂ ਬਿਲਕੁਲ ਸਹਿਮਤ ਹਾਂ ਵਿਕਰਮ ਜੀ ਦੇ ਵਿਊਜ਼ ਦੇ ਨਾਲ ਔਰ ਹਰਦੀਪ ਜੀ ਦੇ ਵਿਊਜ਼ ਦੇ ਨਾਲ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਪ੍ਰੋਬਲਮ ਸਿਰਫ ਇਹ ਹੈਗੀ ਹੈ ਕਿ ਜਿਹੜਾ ਚਾਈਨਾ ਹੈਗਾ ਉਹ ਇਸ ਖਿੱਤੇ ਦੇ ਵਿੱਚ ਤਾਂ 100% ਦੇ ਵਾਂਟ ਟੂ ਬੀ ਨੰਬਰ 1 ਐਂਡ ਸੁਪਰ ਪਾਵਰ, ਔਰ ਉਹ ਕਹਿੰਦੇ ਆ ਜੇ ਸਾਨੂੰ ਕੋਈ ਅੱਖਾਂ ਦਿਖਾ ਸਕਦਾ ਤਾਂ ਕੇਵਲ ਤੇ ਕੇਵਲ ਹਿੰਦੁਸਤਾਨ ਹੈ, ਜਿਹੜਾ ਸਾਡੀ ਗੱਲ ਪੂਰੀ ਨਹੀਂ ਮੰਨਦਾ ਔਰ ਸਾਨੂੰ ਅੱਖਾਂ ਦਿਖਾ ਰਿਹਾ। ਪਰ ਤੁਸੀਂ ਇਹ ਦੇਖੋ ਕਿ ਜਿਹੜੀ ਉਹਨਾਂ ਦੀਆਂ ਨੀਤੀਆਂ, ਚਾਹੇ ਉਹ ਕੋਰੋਨਾ ਮਹਾਮਾਰੀ ਹੈ। ਵਿਕਰਮਜੀਤ ਨੇ ਸਰ ਇੱਕ ਪੁਆਇੰਟ, ਵਿਕਰਮਜੀਤ ਨੇ ਇੱਕ ਪੁਆਇੰਟ ਖੜਾ ਕੀਤਾ ਸੀਗਾ, ਚੰਨੀ ਸਾਹਿਬ ਮੈਂ ਤੁਹਾਡੀ ਗੱਲ ਅੱਗੇ ਵਧਾਉਂਗਾ ਸਰ। ਪੋਲੀਟੀਕਲ ਵਿਲ, ਉਹ ਕਹਿੰਦੇ ਸਾਡੇ ਕੋਲ ਸਭ ਕੁਝ ਹੈਗਾ, ਪੋਲੀਟੀਕਲ ਵਿਲ ਨਹੀਂ ਹੈਗੀ। ਚੰਨੀ ਸਾਹਿਬ, ਇਸ ਸਵਾਲ ਦਾ ਜਵਾਬ ਦੇ ਸਕਦੇ ਹੋ? ਵਿਕਰਮਜੀਤ ਜੀ ਨੇ ਵੀ ਕਿਹਾ ਹੈਗਾ ਕਿ ਜਿਹੜੇ ਸਾਡੇ ਜਵਾਨ ਨੇ ਉਹ ਦੇ ਆਰ ਫਾਰ ਫਾਰ ਬੈਟਰ ਟ੍ਰੇਨਡ ਐਂਡ ਯੂਜ਼ ਟੂ ਫਾਰ ਦੈਟ ਕਾਈਂਡ ਆਫ ਐਨਵਾਇਰਨਮੈਂਟ, ਔਰ ਸਾਡੀ ਜਿਹੜੀ ਪੋਜੀਸ਼ਨ ਹੈਗੀ ਹੈ, ਜਿਵੇਂ ਕਾਰਗਿਲ ਵਾਰ ਤਾਂ ਅਸੀਂ ਨੀਚੋਂ ਲੜੀ ਸੀ, ਇਹ ਤਾਂ ਅਸੀਂ ਵੀ ਆਰ ਸਿਟਿੰਗ ਔਨ ਦੀ ਹਿੱਲ ਟੌਪ, ਜਦੋਂ ਸਾਨੂੰ ਲੋੜ ਪਈ। ਸਰ ਉਹ ਤਾਂ ਕਹਿ ਰਹੇ ਆ ਉਹ ਪੋਲੀਟੀਕਲ ਵਿਲ ਤੇ ਸਵਾਲ ਖੜਾ ਕਰਦੇ ਪਏ, ਪੋਲੀਟੀਕਲ ਵਿਲ ਤੇ। ਚੰਨੀ ਸਾਹਿਬ, ਮੈਂ ਤੁਹਾਨੂੰ ਦੱਸ, ਮੈਂ ਉਸੇ ਤੇ ਆ ਰਿਹਾ, ਜਦੋਂ ਸਾਡੀ ਮਜਬੂਰ, ਦੇਖੋ ਅਸੀਂ ਸ਼ਾਂਤੀ ਦੇ ਪੁਜਾਰੀ ਹੈਗੇ ਹਾਂ, ਅਸੀਂ ਨਹੀਂ ਚਾਹੁੰਦੇ ਲੜਾਈ, ਵਾਰ ਵਾਰ ਅਸੀਂ ਇਹੀ ਕਹਿੰਦੇ ਹਾਂ ਕਿਸੇ ਮੁਲਕ ਦੇ ਨਾਲ ਨਹੀਂ ਚਾਹੁੰਦੇ, ਪਰ ਇਫ ਯੂ ਵੀ ਆਰ ਫੋਰਸ ਟੂ ਦਾ ਵਾਲ, ਫਿਰ ਅਸੀਂ ਬਲੀਡ ਇੱਦਾਂ ਦਾ ਕਰਾਂਗੇ ਕਿ ਚਾਈਨਾ ਸ਼ਾਇਦ ਯਾਦ ਰੱਖੇਗਾ ਵੀ ਇਹ ਇਹਨਾਂ ਨਾਲ ਹੁਣ ਪੰਗਾ ਲੈਣ ਦਾ ਕੀ ਮਤਲਬ ਸੀ ਤੇ ਕਿੰਨਾ ਮਹਿੰਗਾ ਪਿਆ, ਇੱਕ ਗੱਲ। ਦੂਸਰੀ ਗੱਲ ਇਹ ਹੈਗੀ ਹੈ ਕਿ ਜਿੱਦਾਂ ਦਾ ਉਹਨਾਂ ਦਾ ਸਾਰੇ ਵਰਲਡ ਦੇ ਵਿੱਚ ਇਸ ਵੇਲੇ ਜਿਹੜਾ ਹੈਗਾ ਹਾਲਾਤ ਹੈਗੇ ਨੇ, ਜੋ ਉਹਨਾਂ ਦਾ ਮੈਸੇਜ ਉਹਨਾਂ ਨੇ ਦਿੱਤਾ ਕਰੋਨਾ ਦੇ ਨਾਲ, ਉਹਦੇ ਨਾਲ ਸਾਰਾ ਬਿਜ਼ਨਸ ਸਾਨੂੰ ਮਿਲ ਰਿਹਾ ਔਰ ਸਾਰੇ ਜਿਹੜੇ ਕੰਟਰੀ ਹੈ, ਚਾਹੇ ਉਹ ਤੁਸੀਂ ਆਸਟ੍ਰੇਲੀਆ ਲੈ ਲਓ, ਜਪਾਨ ਲੈ ਲਓ, US ਲੈ ਲਓ, ਉਹ ਸਾਰੇ ਉਹਨਾਂ ਦੇ ਉਹਦੇ ਅਗੇਂਸਟ ਨੇ, ਸਾਊਥ ਈਸਟ ਏਸ਼ੀਆ ਜਿਹੜਾ ਸੀ ਹੈ ਉਹਦੇ ਵਿੱਚ। ਔਰ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਪਿਛਲੀ ਤਿਮਾਹੀ ਦੇ ਵਿੱਚ ਕਰੋਨਾ ਦੇ ਵਿੱਚ ਸਾਡੇ ਕੋਲ $20 billion ਦੀ ਇਨਵੈਸਟਮੈਂਟ ਆਈ ਹੈ ਇੰਡੀਆ ਦੇ ਵਿੱਚ, ਕਿਉਂਕਿ ਜਿਹੜਾ ਸਾਡਾ ਸਿਸਟਮ ਹੈਗਾ, ਈਜ਼ ਆਫ ਡੂਇੰਗ ਬਿਜ਼ਨਸ ਹੈਗਾ, ਜਾਂ ਅਸੀਂ ਇਨਕਰੇਜ ਕਰਦੇ ਹੈਗੇ। ਚੰਨੀ ਸਾਹਿਬ, ਸਾਡੀ ਇਕਨੋਮੀ ਦੇਖੋ ਕਿੱਥੇ ਖੜੀ ਹੈ ਸਰ। ਚੰਨੀ ਸਾਹਿਬ, ਆਪਾਂ ਉਹ ਹਾਲਾਤ ਵੀ ਦੇਖੀ ਸਰ, ਤੁਸੀਂ ਪਿਛਲੀ ਤਿਮਾਹੀ ਦਾ ਜ਼ਿਕਰ ਕੀਤਾ ਸਰ, ਸਰ -23.9% ਦਾ ਸਰ। ਵਿਕਰਮ ਜੀ, ਲਾਸਟ ਸਟੇਟਮੈਂਟ ਤੁਹਾਡੀ ਚਾਹੀਦੀ, ਵਿਕਰਮਜੀਤ ਲਾਸਟ ਸਟੇਟਮੈਂਟ ਮੈਨੂੰ ਤੁਹਾਡੀ ਇਹ ਚਾਹੀਦੀ ਹੈ, ਜੋ ਦੇਸ਼ ਨੂੰ ਦੱਸਣਾ ਸੀ ਰਾਜਨਾਥ ਸਿੰਘ ਹੋਰਾਂ ਨੇ ਦੱਸਤਾ, ਹੋ ਸਕਦਾ ਇਹ ਤੋਂ ਬਾਅਦ ਜਿਹੜੇ ਟੌਪ ਦੇ ਲੀਡਰ ਹੈਗੇ ਉਹਨਾਂ ਨਾਲ ਕੋਈ ਬੈਠਕ ਵੀ ਹੋ ਜਾਵੇ, ਜੇ ਵੈਂਕਿਆ ਨਾਇਡੂ ਹੋਰਾਂ ਨੇ ਉਹਨਾਂ ਨੂੰ ਸਲਾਹ ਦਿੱਤੀ ਹੈਗੀ ਹੈ। ਵਿਕਰਮ ਜੀ, ਮੇਰਾ ਇੱਕ ਆਖਰੀ ਸਵਾਲ ਇਹ ਹੈ, ਜਿਹਦੇ 'ਤੇ ਮੈਂ ਇਹ ਡਿਬੇਟ ਕੰਕਲੂਡ ਕਰਨਾ ਚਾਹੁੰਦਾ, ਦੁਨੀਆਂ ਨੂੰ ਕੋਈ ਸੁਨੇਹਾ ਗਿਆ, ਚਾਈਨਾ ਨੂੰ ਗਿਆ ਨਹੀਂ ਗਿਆ, ਮੈਂ ਉਸ ਦਾ ਸਵਾਲ ਨਹੀਂ ਲੈ ਰਿਹਾ, ਦੁਨੀਆਂ ਨੂੰ ਕੋਈ ਸੁਨੇਹਾ ਗਿਆ ਰਾਜਨਾਥ ਸਿੰਘ ਹੋਰਾਂ ਦੀ ਇਸ ਸਟੇਟਮੈਂਟ ਦਾ ਜਾਂ ਨਹੀਂ? ਦੇਖੋ, ਆਈ ਥਿੰਕ ਦੇਰ ਇਜ਼ ਸਮ ਅਮਾਊਂਟ ਆਫ ਸਬਡਿਊਡ ਕ੍ਰਿਟਿਸਿਜ਼ਮ ਇਨ ਦਾ ਵਰਲਡ ਕੈਪੀਟਲਸ ਕਿ ਇੰਡੀਆ ਸ਼ੁੱਡ ਸਟੈਂਡ ਅਪ ਮੋਰ ਫਰਮਲੀ ਅਗੇਂਸਟ ਦਾ ਚਾਈਨੀਜ਼ ਅਗਰੈਸ਼ਨ। ਯੂ ਨੋ, ਤੁਸੀਂ ਦੇਖੋ 1979 ਵਿੱਚ ਚਾਈਨਾ ਨੇ, ਛੋਟੀ ਜਿਹੀ ਕੰਟਰੀ ਹੈ ਵੀਅਤਨਾਮ, ਛੋਟੀ ਜਿਹੀ, ਉੱਤੇ ਹਮਲਾ ਕਰਤਾ ਔਰ ਇੱਕ ਛੋਟੇ ਜਿਹੇ ਦੇਸ਼ ਨੇ ਚਾਈਨਾ ਨੂੰ ਬਹੁਤ ਬੁਰਾ ਨੁਕਸਾਨ ਕੀਤਾ ਸੀਗਾ। ਚਾਈਨਾ ਹੁਣ ਤੱਕ 1979 ਵਾਰ ਦੇ ਉਹਨਾਂ ਨੂੰ ਨਾਈਟਮੇਅਰ ਆਉਂਦੇ ਨੇ ਵੀਅਤਨਾਮ, ਔਰ ਸਾਡਾ ਦੇਸ਼ ਇਜ਼ ਵਨ ਆਫ ਦਾ ਬਿਗੈਸਟ ਕੰਟਰੀ, ਵੀ ਆਰ ਅ ਨਿਊਕਲੀਅਰ ਪਾਵਰ, ਵੀ ਆਰ ਦਾ ਬਿਗੈਸਟ ਇੰਪੋਰਟਰਸ ਆਫ ਵੈਪਨਸ ਇਨ ਦਾ ਵਰਲਡ, ਟੌਪ ਕੰਟਰੀ ਦੇ ਜਾਂ ਇੰਪੋਰਟਰਸ ਆਫ ਵੈਪਨ, ਔਰ ਅੱਜ ਸਾਡੇ 20 ਜਵਾਨਾਂ ਨੂੰ ਲਾਠਿਆਂ ਨਾਲ ਮਾਰਤਾ, ਸੀਓ ਸਾਹਿਬ ਨੂੰ ਲਾਠਿਆਂ ਨਾਲ ਮਾਰਤਾ, ਔਰ ਅਸੀਂ ਫਿਰ ਵੀ ਗੱਲਬਾਤ ਕਰ ਰਹੇ ਹਾਂ ਇਹਨਾਂ ਨਾਲ। ਸੋ ਆਈ ਥਿੰਕ ਵੀ ਨੀਡ ਟੂ ਬੀ ਮੋਰ ਕਲੀਅਰ ਐਂਡ ਟੈਲ ਚਾਈਨਾ ਕਿ ਅਗਰ ਤੁਸੀਂ ਆਪਣੀ ਪੋਜੀਸ਼ਨਸ ਤੋਂ ਨਹੀਂ ਵਿਡਰਾਅ ਕਰਦੇ ਜਿਹੜੀ ਸਾਡੀ ਜ਼ਮੀਨ ਹੈਗੀ ਹੈ। ਦੇਖੋ, ਗੱਲ ਕੇਪੀ ਜੀ ਬੜੀ ਕਲੀਅਰ ਹੈ, ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਵਿੱਚ ਪਿਛਲੇ ਸਾਲ ਕਿਹਾ ਕਿ ਅਕਸਾਈ ਚਿੰਨ ਜਿੱਥੇ ਚਾਈਨਾ ਆਕਿਊਪਾਈ ਪੂਰਾ ਲੈ ਕੇ ਬੈਠਾ ਹੈ,
38,000 ਸਕੁਅਰ ਕਿਲੋਮੀਟਰ ਉਹ ਇੰਡੀਆ ਦਾ ਰਾਈਟ ਜੀ ਫਿਰ ਇਹ ਜਿਹੜੇ ਜ਼ੋਨਸ ਚਾਈਨਾ ਅਗੇ ਪੈ ਗਿਆ ਡਿਸਪਿਊਟਡ ਹੋਣ ਪਰਸੈਪਸ਼ਨਲ ਡਿਫਰੈਂਸ ਜਿਹਨੂੰ ਕਹਿੰਦੇ ਨੇ ਉਹਦਾ ਤਾਂ ਕੋਈ ਮਾਇਨਾ ਹੀ ਮਤਲਬ ਨਹੀਂ ਉਹ ਸਾਰੀ ਸਾਡੀ ਸਾਰੀ ਜ਼ਮੀਨ ਸਾਡੀ ਆ ਸੋ ਇਹ ਬੀਜੇਪੀ ਵਾਲੇ ਇਹ ਬੀਜੇਪੀ ਗਵਰਨਮੈਂਟ ਇਹ ਕੀ ਵਰਡ ਪਲੇ ਕੀ ਕਰ ਰਹੇ ਨੇ ਔਨ ਵਨ ਹੈਂਡ ਦੇ ਸੇ ਐਕਸਾਈਸ਼ਨ ਸਾਰਾ ਸਾਡਾ ਦੂਜੇ ਸਾਈਡ ਕਹਿੰਦੇ ਨੇ ਕਿ ਇਹ ਤਾਂ ਜੀ ਚਾਈਨਾ ਆਕੂਪਾਈ ਨਹੀਂ ਕਰ ਗਿਆ ਸਾਡੀ ਜ਼ਮੀਨ ਹੀ ਲਿਆ ਇਹ ਜੀ ਪਰਸੈਪਸ਼ਨ ਜਿਹੜਾ ਉਹ ਡਿਫਰ ਕਰਦਾ ਇਹਦਾ ਕੀ ਮਤਲਬ ਠੀਕ ਚਲੋ ਬਹੁਤ ਧੰਨਵਾਦ ਵਿਕਰਮ ਜੀ ਤਾਂ ਤੁਹਾਡੇ ਇਹ ਕਮੈਂਟਸ 'ਤੇ ਤੁਹਾਡੇ ਇਸ ਡਿਬੇਟ ਵਿੱਚ ਜਿਹੜੇ ਪੁਆਇੰਟਸ ਤੁਸੀਂ ਰੱਖੇ ਉਹਦਾ ਬਹੁਤ ਧੰਨਵਾਦ ਤੁਹਾਡਾ ਚੰਨੀ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ ਤੁਸੀਂ ਆਪਣੇ ਬੀਜੇਪੀ ਦੀ ਆਪਣੀ ਪਾਰਟੀ ਲਾਈਨ ਰੱਖੀ ਹੈ ਕਿੰਗਰਾ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ ਜਿਸ ਤਰੀਕੇ ਨਾਲ ਤੁਸੀਂ ਆਪਣੀ ਪਾਰਟੀ ਦਾ ਵਿਊ ਪੁਆਇੰਟ ਇੱਥੇ ਸਾਡੇ ਨਾਲ ਸਾਂਝਾ ਕੀਤਾ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਰਾਜਨਾਥ ਦੇ ਬਿਆਨ ਵਿੱਚ ਕਿਹੜੇ ਰਾਜ ਹੈ ਅਤੇ ਇਸ ਚੇਤਾਵਨੀ ਦਾ ਕੀ ਮਤਲਬ ਹੈ ਅਸੀਂ ਉਹ ਸਭ ਕੁਝ ਸਮਝਣ ਦੀ ਕੋਸ਼ਿਸ਼ ਕੀਤੀ ਹੈ ਜਿਹੜਾ ਸਾਨੂੰ ਸਮਝ ਆਇਆ ਵਿਕਰਮਜੀਤ ਸਰਾਂ ਨੇ ਜਿਹੜਾ ਅਖੀਰ 'ਤੇ ਆਖਿਆ ਹੈਗਾ ਕਿ ਵੀਅਤਨਾਮ ਵਰਗੇ ਜਿਹੜੇ ਦੇਸ਼ ਨੇ ਚਾਈਨਾ ਨੂੰ ਇਹੋ ਜਿਹੇ ਡਰਾਉਣੇ ਸੁਪਨੇ ਅਜੇ ਤੱਕ ਦਿੱਤੇ ਹੈਗੇ ਆ 1979 ਵਾਲੇ ਜਿਹਨੂੰ ਚਾਈਨਾ ਭੁੱਲਦਾ ਨਹੀਂ ਪਿਆ ਭਾਰਤ ਬਹੁਤ ਵੱਡਾ ਦੇਸ਼ ਹੈ ਬਹੁਤ ਵੱਡਾ ਮੁਲਕ ਹੈ ਅਤੇ ਇਸ ਦੀ ਸਮਰੱਥਾ ਵੀ ਵੀਅਤਨਾਮ ਵਰਗੇ ਮੁਲਕਾਂ ਨਾਲੋਂ ਬਹੁਤ ਜ਼ਿਆਦਾ ਹੈ ਪਰ ਚੀਨ ਨੂੰ ਜਦੋਂ ਤੱਕ ਚੀਨ ਦੀ ਭਾਸ਼ਾ ਵਿੱਚ ਜਵਾਬ ਨਹੀਂ ਦਿੱਤਾ ਜਾਵੇਗਾ ਚੀਨ ਨੂੰ ਸਮਝ ਨਹੀਂ ਆਵੇਗਾ ਡਰੈਗਨ ਨੂੰ ਆਦਤ ਪਈ ਹੋਈ ਹੈ ਕਿ ਆਪਣੀ ਸਾਜਿਸ਼ ਦੇ ਤਹਿਤ ਵਿਸਤਾਰਵਾਦ ਨੀਤੀ ਦੇ ਤਹਿਤ ਆਪਣੇ ਆਸ ਪਾਸ ਜ਼ਮੀਨਾਂ 'ਤੇ ਕਬਜ਼ਾ ਕਰਨਾ ਅਤੇ ਉਸ ਆਦਤ ਨੂੰ ਜੇ ਬਦਲ ਸਕਦਾ ਤਾਂ ਭਾਰਤ ਬਦਲ ਸਕਦਾ ਜਾਂ ਕਿਸੇ ਸਮੱਸਿਆ ਦਾ ਹੱਲ ਨਹੀਂ ਇਹ ਮੰਚ ਵਾਰ ਵਾਰ ਕਹਿੰਦਾ ਪਰ ਭਾਰਤ ਕੋਲ ਇਹੋ ਜਿਹੇ ਡਿਪਲੋਮੈਟਿਕ ਚੈਨਲ ਹੈਗੇ ਆ ਜਿੱਥੋਂ ਭਾਰਤ ਚਾਈਨਾ 'ਤੇ ਪ੍ਰੈਸ਼ਰ ਬਿਲਟ ਅਪ ਕਰ ਸਕਦਾ ਹੈ ਪਰ ਇਸ ਸਭ ਦੇ ਲਈ ਚਾਹੀਦੀ ਹੈ ਪੋਲੀਟੀਕਲ ਵਿਲ ਅਤੇ ਉਹ ਵੱਡਾ ਦਿਲ ਜੋ ਚਾਈਨਾ ਨੂੰ ਜਵਾਬ ਦੇ ਸਕਦਾ ਬਹੁਤ ਧੰਨਵਾਦ।